वालेकुम साहब, बड़ा सलाम याद किया नवा नाम खर्चा पूरे करना अपने की रखे है। तीन मुरबे जमीन है, जिन्नी भी मुरबे तो आदि जान पुछ सारी बाबे के हाथ चाहती। बाबे ने तो अपनी पोती दिता जो बेचारा फौत हो गई, ओदी गाती है, ओदे हाथ च खर्चा। अच्छा, ओनी मुंडे रोंदे। अच्छा जी, इनकार ओए होए जवान ना दी लाग है, दोनी ते दोनी ही रोंदे। जेड़ा वड्डा वा आ 5 दिन हो गए मैं ब्याह कराए ने वड्डे ने। हां जी, अच्छा मैं तेनू कहन दिया मेरी मत वा जांदी आ, तू इना दी नसी सुनी जांदी, एक आ गई होर ओदी नहीं सुनी जांदे। तेरी तेरी मत क्यों वा जांदी आ? यकीन कर भरा, लगना ब्रेक लाओ थोड़ा जिना नाल लगना है। आ 1.5 लत ना मत नहीं वजनी ते होर की वसना जिथे मर्जी बैजो, सारिया दोजक च जानी आ। जेडी दूर तू बैठा एडी दूर रिश्तेदार व्याह ते नहीं बुलाउंदा। खैर होवे, अल्लाह तेरी जिंदगी करे, खैर होवे। हुण ओके, अल्लाह तेरी एदा गुस्सा नहीं करना, मेहरबानी तेरी, इन्हां दा भी मजा खराब ना करी। गुम सुन ए नहीं देख पैर कटदा जी। जनाब होर सुना। ओए मैं ते तंग आ जाणा इत्थे, मैं ते इत्थे नौकरी छड्ड देनी। यकीन कर मैं किसे जमीन जिमीदार दे चौधरीयां दे डेरे ते, तेरे वरगे मुंडे ने चौधरीयां दे डेरे ते रखे हुंदे सिर्फ आए गए लई, जां तेरे वर्गे बंदे पहलवाना ने डेरे ते सरदाई रगड़ ले रखे होंदे, सारा दिन सरदाई रगड़दे, बाद च पहलवान उन्नी सरदाई पी के बच्चा रगड़ जांदे। की आया इंजी है जिवें मैनूं ढाल लिया? मैं कहनिया मैं तेनूं बजरी नाल ढाल लैणा, हुकम कर जी। केले तू कर ले, कहिंदा भाई केले नहीं। हां, केले नूं हथ ला, कहिंदा कहिंदा तेरे केले बड़े ढिल्ले आ। हां, ओह कहिंदा सारा कदी खाण लई वी लाया कर। इस्तेमाल करो, बैठा बैठा पानी ने पी गया। फिर बाथरूम च गया, उत्थे लिखा जोर लगाओ, इन्हें जोर लाया टूटी ला लिया। अपनी शक्ल वेख के कहिंदा अच्छा तुसी हो। वाशरूम दे विच जाणा चाहीदा पै, वाशरूम दे विच बैठा उत्थे पाई बोतल पई ने, बोतल ने फुटा मारिया, बोतल तो जिन निकल आया। कहिंदा क्या हुक्म मेरे आका? साला कहिंदा मैनूं तो ਕਹਿੰਦਾ ਰਲ ਜੋ ਇਹ ਆਪਣੇ ਘਰ ਦੇ ਬੂਹੇ ਮੋਲੇ ਵੀ ਖਲੋ ਕੇ ਕਹਿੰਦਾ ਹੁੰਦਾ ਉਹ ਲੰਘ ਜੋ ਲੰਘ ਜੋ ਲੰਘ ਜੋ। ਚਲੋ ਮੈਂ ਤੇ ਕਹਿੰਦਾ ਨਾ ਲੰਘ ਜਾਓ। ਉਹ ਹੌਸਲਾ ਰੱਖ ਭਰਾਵਾ, ਜਿਹੜੀ ਗੈਲਰੀ ਵਾਲੇ ਦੇ ਡਰਾਮਾ ਇਹ ਦੇਖਦੇ ਪਏ ਜਿਵੇਂ ਨਹਿਰ ਤੋਂ ਲਾਸ਼ ਨਹੀਂ ਦੇਖੀ ਦੀ। ਲਾਸ਼ ਵੇਖੀ ਦੀ ਆ? ਖੈਰ ਹੋ ਜੀ, ਵੱਡਾ ਭਰਾ ਨਹਿਰ 'ਚ ਸੁੱਟ ਦਿੱਤਾ। ਮੈਂ ਕਿਹਾ ਇਹ ਕੀ ਕੀਤਾ? ਕਹਿੰਦਾ ਜੇ ਮੈਂ ਵੇਖਣਾ ਕਿੰਨੇ ਕੁ ਪਾਣੀ 'ਚ ਆ। 5,000 ਦਾ ਲੋਨ ਲੈ ਕੇ ਬੈਂਕ 'ਚ ਜਮ੍ਹਾਂ ਕਰ, ਕਹਿੰਦਾ ਇਹਨੂੰ ਜਮ੍ਹਾਂ ਕਰ ਦਿਓ। ਸਾਲੇ ਕਹਿੰਦੇ ਨਕਲੀਆ ਲੈ ਜਾ, ਸ਼ਰਮਿੰਦਾ ਨਹੀਂ ਹੋਇਆ? ਕਹਿੰਦਾ ਕਰ ਦਿਓ, ਮੇਰੇ ਅਕਾਊਂਟ 'ਚ ਹੋਣਾ। ਕਸੂਰ ਵਾਲੀ ਗੱਡੀ 'ਚ ਬਹਿੰਦੇ ਸਾਰੀ ਸੋ ਗਿਆ, ਅੱਖ ਖੁੱਲੀ, ਮੈਨੂੰ ਕਹਿੰਦਾ ਕਾਨਾ ਲੰਘ ਗਿਆ। ਮੈਂ ਕਿਹਾ ਜਿੰਨੀ ਤੇਰੀ ਉਮਰ ਆ ਹੁਣ ਤਾਂ ਬਾਂਸ ਵੀ ਲੰਘ ਗਿਆ।
पठान कहना खा साहब थोड़ी जी फीम मैं खा के देनी है। हाँ। काका जी खा के देनी है मेनू ही दे दे। पठान कहना खा साहब मैं तेरी नकल मारा, कहना तू मेरी नकल मार मैं तेरी असल मारनी है। पेशावर जाके गाना गा रहा, जी करता भी जी करता। एक पठान ने हाथ फड़िया अंदर लै गया, उनके एदा पता नहीं किन्ना के जी करता। रक्षा चला कारोबार कोई नहीं करता, पहले जेबा करता सी, डेली जावे जेब कट के आईए, डेली जावे जेब कट के आईए। एक बंदे नूं पता लग गया, उन्हें थले जेब लवाई, कपड़ा लवाया ही नहीं, इन्हें जेब खोल के हक वाला करता हूं। मैं क्या किया? कहना साहब ने नोट दिया कि टोपी तेरी हुंदी नो नो। रल जाओ, रल जाओ, रल जाओ। ए समोसे ला के गया। हां, अपने घर समोसे ला के दी बुड्ढी ने क्या चटनी? कहंदा आज नहीं। रल जाओ, रल जाओ, रल जाओ। मैं तो मैं नहाते नोन चली है। मैं कहा चल, मैं ना नहाते नोन गया भी ढिड्डी च सप्प भर गया। मैंने कहता जोगी ने बुला लिया, जोगी नु जोगी ने बुला लिया। मैं जोगी नु बुला लिया, जोगी ने पीक बजानी शुरू कर दी। हुण सप्प आवे झाती मार के चला जावे। अच्छा, सप्प आवे झाती मार के चला जावे, इनू आया मजा। मैं कहता फल 50 रुपये सप्प कढ़ी ना, सप्प सिर्फ आउंदा जांदा रहन नहीं। अपनी बुड्ढी दा सफर करा बस दे, इहदी बुड्ढी कहिंदी जानू आ पिछली सीट वाला मेरी बनैन च हथ मार रहा। कहंदा मारी जान दे, परस ते मेरे कोल आ। देखो किन्ना थानू हसाया, थाडा किन्ना दिल बहलाया। ऐसे बंदे पुरानियां फिल्मां च काम करदे, इत्थे कख नहीं करदे। दादू घोड़े ते जांदे ते इहो जे बंदे बार च लोक सिर्फ इही कहणगे हाकू डाकू मेरी सारिया जांदा जान दे। लाली वाज दी च भैन चकोणी हैनू। मैं क्या, मैं क्या शौका तेरी भैन नू चुके लै गया। हां, कहंदा शौका नहीं रजदा। ਆ ਚਾਂਦ ਰਾਤ ਲੱਗੀ ਪਈ ਦੀ ਬੀਵੀ ਕਹਿੰਦੀ ਜਾਨੂ ਮੈਨੂੰ ਚੂੜੀਆਂ ਤੇ ਪਵਾ ਦੇ। ਸਾਲਾ ਖਰਾਦੀ ਦੀ ਦੁਕਾਨ ਤੇ ਲੈ ਗਿਆ ਉਹਨੇ ਬਾਅਦ ਚ ਬਣ ਕੇ ਸਾਰੀ ਰਾਤ ਚੂੜੀਆਂ ਪਾਈਆਂ। ਸਵੇਰੇ ਉੱਠ ਕੇ ਕੀ ਕਹਿਣ ਦਿਆ ਮੜੀਏ ਲੋਕੇ ਪੇਚ ਖੁੱਲਾ ਖੁੱਲਾ ਨਹੀਂ ਜਾਣਦੇ ਆ। ਹਾਂ, ਕਿੰਨਾ ਤੁਹਾਨੂੰ ਹਸਾਇਆ, ਕਿੰਨਾ ਤੁਹਾਡਾ ਦਿਲ ਬਹਿਲਾਇਆ ਜੀ। ਹਾਲਾਂਕਿ ਦੀ ਮਾਂ ਇਹਨੂੰ ਜ਼ਾਇਆ ਕਰਾਉਣ ਲੱਗੀ ਸੀ। ਅਗਲੇ ਤੇ ਗਏ ਨਾ ਜਿਹੜੇ ਅੱਗੇ ਆਏ ਉਹਨੇ ਕਰ। ਅੱਛਾ, ਨਹੀਂ ਉਹ ਨਹੀਂ ਕਰ। ਅੱਛਾ, ਹੋਰ ਸੁਣਾ ਜੀ। ਕਰਾਂ ਮਾਂ ਅੱਬੇ ਦਾ ਸੁਣਾ। ਤੂੰ ਮੇਰੀ ਗੱਲ ਸੁਣ, ਤੇਰੀ ਮੈਂ ਆਇਆ ਕਿਹੜੇ ਕੋਲ ਯਾਰ? ਉਹ ਮੈਨੂੰ ਦੱਸ ਭਾਈ, ਮੈਂ ਇਸ ਘਰ ਦਾ ਨੌਕਰ ਆ, ਮੈਨੂੰ ਦੱਸ ਆਇਆ ਕਿਹੜੇ ਕੰਮ ਆ? ਕਿਹੜਾ ਨੌਕਰ? ਮੈਂ ਇਸ ਘਰ ਦਾ ਨੌਕਰ ਆ, ਤੂੰ ਮੈਨੂੰ ਇਹ ਦੱਸ ਕਿਹੜੇ ਕੰਮ ਆਇਆ? ਮੈਂ ਕਿਸੇ ਕੰਮ ਨਹੀਂ ਆਇਆ, ਮੈਂ ਕਿਸੇ ਕੰਮ ਦੇ ਸਿਲਸਿਲੇ ਵਿੱਚ ਆਇਆ ਕਿ ਤੂੰ ਮੈਨੂੰ ਕੰਮ ਤੇ ਲਵਾ। ਹੈ ਤੇਰੀ ਕੋਈ ਵਾਸੀ? ਮੇਰੀ ਵਾਸੀ ਤੇ ਕੋਈ ਨਹੀਂ, ਮੈਂ ਇੱਥੇ ਘਟਾ ਕੰਮ ਤੇ ਲਾਉਣਾ। ਮੈਂ ਜਿਨ੍ਹਾਂ ਨੇ ਨੌਕਰੀ ਕਰਦਾ ਪਿਆ, ਮੈਂ ਆਪ ਉਹਨਾਂ ਕੋਲ ਬੜਾ ਤੰਗ ਆਇਆ। ਯਕੀਨ ਕਰ, ਭਰਾ ਲੱਗਣਾ, ਬ੍ਰੇਕ ਲਾਓ, ਥੋੜ੍ਹੀ ਜਿਹੀ ਨਾਲ ਲੱਗਣਾ ਹੈ। ਮੇਰੀ ਤਬੀਅਤ ਇਸ ਘਰ 'ਚ ਜ਼ਰਾ ਜਿੰਨੀ ਵੀ ਨਹੀਂ ਮੰਨਦੀ। मैनू क्यों नहीं दसदा तू? डॉक्टर जा के डॉक्टर साहब दाढ़ कटा ली, टाइम हैगा। कहंदा मैं 2 दिन तो वेला, मेरे को भवा भैन कटा ला। अच्छा, ये नहीं करनी साइकिल तो टीका, ਇਹਦੀ ਉਂਗਲ ਟੁੱਟ ਗਈ। ਕੀਮ ਸਾਹਿਬ ਕੋਲ ਚਲਾ ਗਿਆ। ਅੱਛਾ, ਕੀਮ ਸਾਹਿਬ ਇਹ ਉਂਗਲਾਂ ਤੁਸੀਂ ਚਾੜਦੇ ਹੋ? ਉਹ ਕਿਉਂ ਕੀਮ ਪੱਠਾ ਚੋਦਾ ਸੀ, ਕਹਿੰਦਾ ਉਂਗਲਾਂ ਮੇਰਾ ਆਪਾ ਚਾੜਦਾ, ਮੈਂ ਸਿਰਫ ਚੱਪਾ ਹੀ ਚਾੜਦਾ। ਹਾਂਜੀ, ਇੱਕ ਬਾਬਾ ਸਾਈਕਲ ਚਲਾਉਂਦਾ ਹੋਇਆ ਡਿੱਗ ਪਿਆ। ਮੈਂ ਕਿਹਾ ਬਾਬਾ ਜੀ ਉੱਥੋਂ ਕਿਸੇ ਨੇ ਵੇਖਿਆ? ਬਾਬੇ ਨੇ ਧੋਤੀ ਚੁੱਕੀ, ਕਹਿੰਦਾ ਕਾਕਾ ਤੂੰ ਵੇਖ ਲਾ। ਹੁਣ ਤੂੰ ਮੈਨੂੰ ਦੱਸੇਗਾ ਕਿਹੜੇ ਕੰਮ ਆਇਆ ਤੇ ਕੀ ਨੂੰ ਮਿਲਣਾ ਤੇ ਕੀ ਲੈਣ ਆਇਆ ਕਿ ਨਹੀਂ ਦੱਸੇਗਾ? ਮੈਂ ਆਪਣੇ ਕੰਮ ਦੀ ਸਿਲਸਿਲਾ, ਮੈਨੂੰ ਕਿਤੇ ਕੰਮ ਤੇ ਲਵਾ। ਕੰਮ ਤੇ ਨਹੀਂ ਤੂੰ ਲੱਗ ਸਕਦਾ, ਬਾਬਾ ਜੀ ਆਣਗੇ ਉਹਨਾਂ ਦੇ ਪੁੱਤਾਂ ਹੋਏ। जंज टुर पे ही वाह जे अनाल मैं लुटिया पावा। जंज टुर पे ही वाह जे अनाल मैं लुटिया पावा। मारे ठुमके जंज टुर पे ही वाह जे अनाल पावा लुटिया पावा। लुटिया पावा, फैसला कुड़ी गाना कह रही, जंज तुरपी बाजे ना मैं लुटिया पावा।
एक बंदा उठा उन्होंने लुटी से सिगन लाता जी तुसी कौन तू मैं मेरे नहीं पहचाने मैं अल्लाह के नाते औलाद देना मैं तो किसी काम आई सा की काम आई वाट के रख दी है आहो ते रख दी किथे है तेरी मां दी फ्रिज च की कहनी है छड़ दे की कहनी है की तेरा नाम की है बिल्लो कैंची वाट के रख दे की नाम है बिल्लो डोरे कैंची वाट के रख देंगी ते भी सारे भरा लुक जाओ ओ क्यों इनू लगदा मसूबा बंदी वाले ने भेजा जा बीबी इकट्ठे करके ले आ ਕਹੀਏ ਤਿੰਨ ਤਿੰਨ ਘੰਟੇ ਘਰ ਚੋਂ ਗਾਇਬ ਕਿੱਥੇ ਰਹਿੰਦਾ ਇਹ ਨਾਮ ਰਾਲ ਤੇਰੇ ਕੋਲ ਬੈਠਾ ਰਹਿੰਦਾ
ਕਹਿੰਦੇ ਛੋਟੀ ਬੱਚੀ ਪੀਕੋ ਕਰ ਦਿਓ ਘਰ ਮੰਗਣ ਵਾਲਾ ਆਇਆ ਕਹਿੰਦਾ ਅੱਲਾ ਦੇ ਨਾਂ ਤੇ ਕੁਛ ਦੇ ਆਪਣੀ ਬੁੱਢੀ ਨੂੰ ਕਹਿੰਦਾ ਚੱਲ ਦੇ ਆਪਣੇ ਆਪ ਨੂੰ ਕਿੰਨਾ ਹੁਸ਼ਿਆਰ ਸਮਝਦਾ ਤੇ ਇਹਦੀਆਂ ਭੈਣਾਂ ਸਮਝਦੀਆਂ ਨੇ ਰੈਡ ਬੋਰਡ ਕੋਈ ਗੱਡੀ ਦਾ ਨਾਂ ਹੈ। ਮੇਰੀ ਗੱਲ ਸੁਣੋ, ਹਾਂਜੀ ਤੁਸੀਂ ਆਏ ਇੱਥੇ ਪੈਸੇ ਲੈਣ, ਹਾਂਜੀ ਬਾਬਾ ਜੀ ਨੂੰ ਮਿਲਿਆ ਤੁਸੀਂ, ਬਾਬਾ ਤੇਰੇ ਕੋਲ ਕਟਵਾ ਰਿਹਾ, ਹਾਂਜੀ ਬਾਬੇ ਦੀ ਪ੍ਰੋਬਲਮ ਬੜੀ ਹੈ ਕਿਉਂਕਿ ਬਾਬੇ ਦੇ ਇੱਥੇ ਪੁੱਤਰ ਨਹੀਂ ਬਾਬੇ ਨੂੰ ਜੀਣ ਦਿੰਦੇ, ਬਾਬਾ ਇਸ ਘਰ 'ਚ ਜਦੋਂ ਹੋਵੇ ਉਹਦੇ ਪੁੱਤਰ ਕਹਿੰਦੇ ਨੇ ਪੈਸੇ ਦੇ ਪੈਸੇ ਦੇ ਪੈਸੇ ਦੇ, ਉਹ ਬਾਬੇ ਕੋਲ ਨਹੀਂ ਲਿਆਂਦੇ ਨੇ। ਤੂੰ ਮੈਂ ਤਾਂ ਗੱਲ ਤੇਰੇ ਨਾਲ ਕਰਨੀ ਰਖਵਾਇਆ, ਤੂੰ ਹੈ ਮੈਨੂੰ ਇੱਥੇ, ਗੱਲ ਤਾਂ ਤੇਰੀ ਸੱਚੀ ਹੈ, ਪੈਸੇ ਲੈ ਕੇ ਫਸ ਤੇ ਮੈਂ ਹੀ ਗਿਆ ਪਰ ਤੇਰੀ ਮੈਂ ਸ਼ਿਕਾਇਤ ਬਾਬਾ ਜੀ ਨੂੰ ਪਹੁੰਚਾ ਰਿਹਾ ਹਾਂ, ਟੈਨਸ਼ਨ ਨਹੀਂ ਤੂੰ ਲੈਣੀ, ਠੀਕ ਆ। ਲਓ ਜੀ ਸ਼ੇਅਰ ਅਰਜ਼ ਕੀਤਾ, ਅੰਨੀ ਦਿਆ ਤੂੰ ਬੰਬ ਤੇ ਮੈਂ ਫੀਤਾ, ਇਹਨੂੰ ਦੋ ਚ ਪਾ ਕੇ ਇੰਡੀਆ ਸੁੱਟਾਂਗੇ, ਮੋਦੀ ਕੁੱਤਾ ਕਰੇਗਾ ਪਾਕਿਸਤਾਨ ਲਈ, ਇਹ ਕੀ ਕੀਤਾ ਹੈ। ਹਾਂ ਜੀ ਵਾ ਜੀ, ਬੜੀਆਂ ਚੰਗੀਆਂ ਗੱਲਾਂ ਕਰਦਾ ਸਾਰਿਆ, ਮਰ ਜਾਣਾ ਤੂੰ, ਬਾਰਡਰ ਤੇ ਗਿਆ ਜਾ ਕੇ ਤਾਰ ਬਲੇਟਣ ਦੇ ਆ, ਉਹਨਾਂ ਨੇ ਫੜ ਲਿਆ, ਕਹਿੰਦੇ ਕੀ ਕਰ ਰਹੇ ਆ, ਕਹਿੰਦਾ ਮੈਂ ਸਮਝਿਆ ਸੁਲਾ ਹੋ ਗਈ ਆ, ਅੰਨੀ ਦਾ ਨਾ ਹੋ ਗਈ। ਚੱਲ ਆਪ ਆਪ ਡਾਕਟਰ ਜਾ ਕਹਿੰਦਾ, ਕਹਿੰਦਾ ਡਾਕਟਰ ਸਾਹਿਬ ਮੇਰੀ ਅੰਮੀ ਠੀਕ ਨਹੀਂ, ਕਹਿੰਦੇ ਇਹ ਗੱਲ ਮੈਂ ਤੈਨੂੰ 2 ਸਾਲ ਤੋਂ ਕਹਿ ਰਿਹਾ, ਆਪਣੀ ਬੁੱਢੀ ਤੇ ਪਰਚਾ ਕਰਾਤਾ, ਕਹਿੰਦਾ ਮੈਨੂੰ ਮਜ਼ਾ ਨਹੀਂ ਆਉਂਦਾ, ਉਹਨੇ ਉਲਟਾ ਇਹਦੇ ਤੇ ਕਰਾਤਾ, ਕਹਿੰਦੀ ਪੂਰੇ ਮਹੱਲੇ ਨੂੰ ਆਉਂਦਾ, ਇਹਨੂੰ ਨਹੀਂ ਆਉਂਦਾ, ਮੈਂ ਕੀ ਕਰਾਂ ਜੀ। ਇਹ ਡਾਕਟਰ ਕੋਲ ਚਲਾ ਗਿਆ, ਕਹਿੰਦਾ ਡਾਕਟਰ ਸਾਹਿਬ ਮੇਰੀ ਦਾੜ ਚ ਕੀੜਾ, ਡਾਕਟਰ ਦੀ ਸ਼ਕਲ ਵੇਖ ਕੇ ਕਹਿੰਦਾ ਕੀੜਾ ਤਾਂ ਤੈਨੂੰ ਹੈ, ਜਗ੍ਹਾ ਸਹੀ ਦੱਸ। ਆਪਣੀ ਬੁੱਢੀ ਨੂੰ ਸਵਾਗ ਦਾ, ਆਪਣੀ ਬੁੱਢੀ ਨੂੰ 1000 ਰੁਪਏ ਦੇ, ਕਹਿੰਦਾ ਜਾਨੂੰ ਮੈਂ ਕਰਨ ਤੋਂ ਪਹਿਲੇ ਕਦੀ ਕਿਸੇ ਦਾ ਹੱਕ ਨਹੀਂ ਰੱਖਿਆ, ਉਹਨੇ 700 ਇਹਨੂੰ ਦੇਤਾ, ਕਹਿੰਦੀ ਮੈਂ 300 ਤੋਂ ਵੱਧ ਲਿਆ ਹੀ ਨਹੀਂ। ਆਪਣੀ ਬੇਗਮ ਨੂੰ ਕਹਿੰਦਾ ਬੇਗਮ ਮੂੰਹ ਵਾਹੀ ਕੀ ਲੈਗੀ, ਉਹ ਕਹਿੰਦੀ ਇਹ ਕੰਜਰਾ ਮੂੰਹ ਹਾਣ ਜੋ ਕਹਿੰਦੀ ਤੇਰੇ ਨਾਲ ਹੀ ਵਿਆਹ ਕਰਦੀ। ਆਹ ਵੇ ਸੁਹਾਗ ਰਾਤ ਹੋਈ, ਸੁਬਾ ਹੋਈ, ਇਹਦੀ ਮਾਂ ਨੂੰ ਕਹਿੰਦੀ ਨਹਾਲਾ, ਅੱਛਾ ਬੁੱਢੀ ਕਹਿੰਦੀ ਨਵਾਓ ਨਾ, ਇਹਦੀਆਂ ਸਿਰਫ ਕਰੂੜੀਆਂ ਹੀ ਕਰਾਓ, ਨਾਲੇ ਨਹਾਲੇ ਤੇ ਬਾਦ ਨਾਲ ਗਾਲਾਂ ਗਾ ਰਿਹਾ ਉਹ ਸਾਥੀ ਰੇ, ਇਹਦੀ ਮਾਂ ਕਹਿੰਦੀ ਕਾਕਾ ਇਹ ਨਾ ਚੁੱਕੀ ਹੈ ਤੇਰੇ ਅੱਬੇ ਦਾ। ਚੱਲ ਜੀ, ਆ ਕੁੱਤੇ ਨੂੰ ਵੇਖ ਕੇ ਨਾ ਸ਼ਲਵਾਰ ਲਾਤੀ, ਹਾਂ ਮੈਂ ਕਿਹਾ ਇਹ ਕੀ ਕੀਤਾ ਜੀ, ਕਹਿੰਦਾ ਉਹਨੇ ਵੀ ਤੇ ਲਾਹ ਦੇਣੀ, ਗੱਡੀ ਥੱਲੇ ਕੁੱਤਾ ਮਰਿਆ ਦੀ ਲੱਤ ਖਿੱਚ ਕੇ ਕਹਿੰਦਾ ਬਹਿ ਆ, ਐਡਾ ਤੂੰ ਮਕਾਨ ਤ ਅੰਨੀ ਦੇ ਆ ਜੀ। ਕੱਲ ਸੜਕ ਤੇ ਬੱਕਰੀ ਲੈ ਕੇ ਜਾ ਰਿਹਾ, ਅੱਛਾ ਮੈਂ ਕਿਹਾ ਨਵੀਂ ਲਈ ਹੋ, ਕਹਿੰਦਾ ਨਹੀਂ 5-6 ਦਿਨ ਹੋ ਗਏ ਲਈ ਹੈ, ਰੋਡ ਤੇ ਅੱਜ ਪਾਈ। ਮੇਰੀ ਗੱਲ ਸੁਣੋ, ਬਾਬਾ ਜੀ ਨੂੰ ਮੈਂ ਤੁਹਾਡੀ ਤਨਖਾਹ ਪਹੁੰਚਾ ਦੇਗਾ, ਤੁਹਾਡੇ ਜਿਹੜੇ ਮਹੀਨੇ ਦਾ ਡਬਲ ਪੈਸੇ ਲੈਣਾ, ਤੈਨੂੰ ਪਹੁੰਚ ਜਾਣਗੇ ਤੇਰੇ ਘਰ। ਕੋਈ ਸ਼ੇਅਰ ਅਰਜ਼ ਕੀਤਾ ਜੀ, ਫਟਾ ਫਟਾਫਟ ਉੱਚੀਆਂ ਲੰਮੀਆਂ ਟਾਣੀਆਂ ਤੇ ਠੰਡੀਆਂ ਜਿਨ੍ਹਾਂ ਦੀਆਂ ਛਾਵਾਂ, ਉੱਚੀਆਂ ਲੰਮੀਆਂ ਟਾਣੀਆਂ ਤੇ ਠੰਡੀਆਂ ਜਿਨ੍ਹਾਂ ਦੀਆਂ ਛਾਵਾਂ, ਹਰ ਚੀਜ਼ ਬਾਜ਼ਾਰੋਂ ਮਿਲ ਜਾਂਦੀ ਪਰ ਨਹੀਂ ਮਿਲਦੀਆਂ ਮਾਵਾਂ। ਸੁਣੋ ਮੈਂ ਤੁਹਾਨੂੰ ਕੀ ਕਹਿ ਰਿਹਾ, ਮੇਰੀ ਗੱਲ ਕਿਉਂ ਨਹੀਂ ਸਮਝਦੇ ਤੁਸੀਂ, ਮੈਨੂੰ ਮਸ਼ਵਰਾ ਦੇ ਅੱਬੇ ਨੂੰ ਕਿਸ ਤਰ੍ਹਾਂ ਮਾਰੀਏ। ਦੇਖੋ ਓਏ, ਹਾਂ ਆਪਣੇ ਪਿਓ ਨੂੰ ਮਾਰ ਦੇ, ਹਾਂ ਮੈਂ ਤਾਂ ਕਈ ਦਫਾ ਜ਼ਹਿਰ ਵੀ ਦਿੱਤਾ ਹੀ। ਅੱਛਾ ਉੱਠ ਕੇ ਕਹਿੰਦਾ ਮੈਂ ਫਰੈਸ਼ ਉਹ ਯਾਰ ਛੱਡ ਦੇ, ਉਹਨੇ ਪਤਾ ਨਹੀਂ ਮੰਨਣਾ ਕਿ ਨਹੀਂ ਮੰਨਣਾ, ਮੈਂ ਤੈਨੂੰ ਕੀ ਕਹਿ ਰਿਹਾ, ਪਟਵਾਰਾ ਪਟਵਾਰਾ ਬਈ, ਪਟਵਾਰਾ ਕਿਸ ਤਰ੍ਹਾਂ ਹੋਵੇਗਾ, ਕਿਸ ਤਰ੍ਹਾਂ ਹੋਵੇ, ਕਦੋਂ ਆਪਣੀ ਗੈਰੇਜ ਚਗਾ, ਆਪਣਾ ਹਿੱਸਾ ਮੰਗ। ਉਹ ਮੈਂ ਤੇ ਕਈ ਦਫਾ ਗੈਰੇਜ ਚਗਾਈ ਹੈ, ਫਿਰ ਮੈਨੂੰ ਯਾਦ ਆਉਂਦਾ ਮੇਰੇ ਤੇ ਨਾਨਕੇ ਟਕਸਾ ਲਈ ਦੇ ਨੇ। ਉਹ ਮੇਰੀ ਗੱਲ ਸੁਣੋ, ਤੁਸੀਂ ਕਿਉਂ ਨਹੀਂ ਸਮਝਦਾ, ਆਪਣੇ ਵੱਡੇ ਭਰਾ ਨੂੰ ਬੁਲਾਓ, ਆਪਣੇ ਚ ਜਿਗਰਾ ਪੈ ਦੋ, ਆਪਣੇ ਕਿਉਂ ਨਹੀਂ ਤੇ ਆਉਣਾ ਹੀ ਨਹੀਂ, ਇੱਕ ਜਗ੍ਹਾ ਤੇ ਟਿਕ ਕੇ ਖਲੋਇਆ, ਮੈਨੂੰ ਮਸ਼ਵਰਾ ਦੇ ਮੈਂ ਕੀ ਕਰਾਂ। ਓਏ ਆਪਣੀ ਗੈਰੇਜ ਗਾ, ਆਪਣੀ ਹੋਸ਼ ਦਵਾ, ਜੱਪੇ ਕੇ ਸਾਹਮਣਾ ਕਰ, ਤੂੰ ਕੋਈ ਆਪਾਂ ਸਾਰੀ ਜ਼ਿੰਦਗੀ ਤੇਰੀ ਮੰਨਦੇ ਮੰਨਦੇ, 50 ਸਾਲ ਉਮਰ ਹੋ ਗਈ, ਸਾਡਾ ਪਟਵਾਰਾ ਹਿੱਸਾ ਸਾਰੀ ਜਾਇਦਾਦ ਦਾ ਇੱਥੇ ਰੱਖ। ਇਹ ਬਾਤ ਏ, ਹਾਂ ਮੈਂ ਤੇ ਕਹਿੰਦਾ ਹਿੱਸਾ ਰੱਖ, ਹਾਂ ਉਹ ਵੱਡਾ ਨਹੀਂ ਮੰਨਦਾ ਹੀਰਾ, ਮੰਨੇਗਾ ਕਦੋਂ ਦਾ ਮੰਨੇਗਾ, ਜਦੋਂ ਉਹਨੂੰ ਹਲਾਸ਼ੇਰੀ ਮਿਲੀ, ਉਹਨੂੰ ਹਲਾਸ਼ੇਰੀ ਮੇਰੇ ਨਾਲ ਕੋਈ ਨਹੀਂ ਹੈਗਾ, ਹੀਰੇ ਦਾ ਵਿਆਹ ਨਹੀਂ ਹੋਇਆ। ਹਾਂ ਦੱਸ, ਹੀਰੇ ਦਾ 4 ਦਿਨ ਹੋ ਗਏ ਵਿਆਹ ਹੋਏ ਨੂੰ, ਹਾਂ ਵੇ ਕੁੜੀ ਨਾਲ ਵਿਆਹ ਕੀਤਾ ਉਹਨੇ, ਭਰਾ ਮੇਰਾ ਮੇਰੇ ਤੋਂ ਵੱਡਾ ਹੀ, ਬੁੱਢੀ ਘੋੜੀ ਲਾਲ ਲਗਾਮ,
ਵਿਆਹ ਕਰਾ ਲਿਆ। ਮੈਂ ਤੁਹਾਨੂੰ ਕੀ ਕਹਿ ਰਿਹਾ, ਇਸ ਘਰ ਦੇ ਵਿੱਚ ਲੜਾਈ ਤਾਂ ਹੀ ਮੁੱਕ ਸਕਦੀ ਹੈ, ਤੇਰੀ ਲੜਾਈ ਕਿਹੜੀ ਰਹੇ, ਲੜਾਈ ਇੱਕ ਸ਼ਰਤ ਤੇ ਮੁੱਕ ਸਕਦੀ। ਕਿਹੜੀ ਸ਼ਰਤ ਤੇ ਮੁੱਕੇਗੀ ਲੜਾਈ ਮੈਨੂੰ ਦੱਸ। ਜਿਹੜੀ ਮੈਂ ਦੱਸ ਦਿੱਤੀ ਤੁਹਾਨੂੰ, ਤੁਹਾਡੀ ਬੁੱਢੀ ਜਿਹੜੀ ਤੁਹਾਨੂੰ ਦਸਵੀਂ ਵਿਚਾਰੀ ਮਰ ਗਈ, ਇਸ ਤੋਂ ਇਲਾਵਾ ਮਸ਼ਵਰਾ ਮੁੱਕ ਦਾ ਮਸ਼ਵਰਾ ਲੈ ਲਓ। ਉਹ ਮੇਰੀ ਬੁੱਢੀ ਮਰਨੀ ਨਹੀਂ ਸੀ। ਕੀ ਹੋਇਆ? ਬਸ ਸਿੱਧੀ ਬੜੀ ਸੀ। ਅੱਛਾ ਜੀ। ਹਾਂ, ਮੇਰਾ ਨਵਾਂ ਨਵਾਂ ਜਦੋਂ ਵਿਆਹ ਹੋਇਆ ਨਾ। ਹਾਂ ਜੀ। ਚੱਲ ਬਾਅਦ ਚ ਗੱਲ। ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਜੀ। ਉਹ ਕਦੀ ਪ੍ਰਵਾਨੀ ਕੀਤੀ? ਗਿਰੀਆਂ ਬਦਾਮ ਕੁਸ਼ਤੇ ਵੱਡੇ ਵੱਡੇ ਫਲੂਦੇ, ਠੀਕ ਆ? ਇਹ ਭਲਾ ਕਿੱਦਾਂ ਫੜਨੀ? ਕਿਵੇਂ ਫੜਨੀ ਇਹ ਬਾਂਹ ਜਿਹੜੀ ਨਾ, ਭਲਵਾਨਾਂ ਵਾਲਾ ਕੰਮ ਆ, ਸੁਣਿਆ ਭਲਵਾਨਾਂ ਵਾਲਾ, ਇਹ ਚ ਤਾਕਤ ਚਾਹੀਦੀ ਆ, ਕੁਸ਼ਤੇ ਚਾਹੀਦੇ, ਫਲੂਦੇ ਚਾਹੀਦੇ, ਠੀਕ ਆ? ਸਭ ਤੋਂ ਪਹਿਲੇ ਦੁਸ਼ਮਣ ਨਾਲ ਨਜ਼ਰ ਪਾਣੀ ਆ, ਠੀਕ ਆ? ਹਲਕਾ ਜਿਹਾ ਰਾਣਾ ਥੋ, ਠੀਕ ਹੈ? ਇਹ ਇੰਜ ਫੜਨੀ ਆ ਕਲਾਈ, ਠੀਕ ਹੈ? ਤੇ ਕੁੱਟ ਕੇ ਨਾ, ਕੁੱਟ ਕੇ ਕਲਾਈ ਫੜ ਕੇ। ਸੁਣੇ, ਕਲਾਈ ਫੜਨੀ ਆ, ਕਲਾਈ ਪਾਉਣੀ ਨਹੀਂ, ਠੀਕ ਹੈ? ਮੇਰੀ ਗੱਲ ਸੁਣ। ਹਾਂ ਜੀ। ਮੇਰਾ ਭਰਾ ਕਿੱਥੇ ਹੈ? ਆਪਣੇ ਭਰਾ ਨੂੰ ਬੁਲਾ ਚਾਹੀਦਾ ਤਾਂ ਸੱਚ ਬਟਵਾਰਾ ਕਰਨ ਦਾ ਹੀ ਕਾਰਨ ਮੰਗਲਾ। ਕੱਲ ਤੂੰ ਸਹੀ ਕਰ ਰਿਹਾ, ਸੁਣਿਆ? ਹਾਂ। ਅੱਜ ਮੈਨੂੰ ਹਿੱਸਾ ਮੰਗਣਾ ਹੀ ਪੈਣਾ। ਨਹੀਂ ਆ ਰਿਹਾ ਵਾਸ਼ਰੂਮ 'ਚ। ਬੁੱਢੀ ਦੇ ਥੱਲੇ ਲੱਗਾ ਉੱਤੇ, ਪਤਾ ਨਹੀਂ ਉਹਨੂੰ ਠੰਡ ਲੱਗਦੀ ਹੈ। ਮੇਰੀ ਗੱਲ ਸੁਣੋ ਜੀ। ਜੀ, ਇਹ ਤੁਹਾਡੇ ਅੱਬਾ ਹਜ਼ੂਰ ਕਿੱਥੇ ਨੇ? ਅੱਬਾ ਹਜ਼ੂਰ ਪਿੱਛੇ ਲੇਟੇ ਨੇ। ਅੱਛਾ। ਹੁੱਕਾ ਪੀ ਰਹੇ ਨੇ, ਕੜਾ ਧੜ ਕੜਾ ਧੜ ਕੜਾ ਧੜ, ਬਸ ਪਤਾ ਨਹੀਂ ਲੱਗਦਾ ਕਿਹੜਾ ਹੁੱਕਾ ਪੀ ਰਹੇ ਨੇ ਜੀ। ਹੁੱਕਾ ਧਰ ਲੈਣੇ? ਆਹੋ, ਹੁੱਕੇ ਦੀ ਟੋਪੀ, ਟੋਪੀ ਦੇ ਵਿੱਚ ਇੱਕ ਰੋੜਾ ਵੀ ਹੁੰਦਾ ਹੈ। ਐਵੇਂ ਹੁਣ ਮੇਰੇ ਰੋੜੇ ਦੇਣਾ ਚਾਰ। ਤੇ ਮੈਂ ਦੱਸਣਾ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਖੁੱਲ ਕੇ ਤਾੜੀਆਂ ਮਾਰੋ, ਰੌਲਾ ਤੇ ਬਹੁਤ ਪਾਇਆ, ਜ਼ਰਾ ਇੱਕ ਵਾਰੀ ਪਤਾ ਲੱਗੇ। ਗੈਲਰੀ ਵਾਲਿਓ, ਅੱਲਾ ਤੁਹਾਡੀ ਖੈਰ ਕਰੇ, ਸਾਡਾ ਵੀ ਕੋਈ ਕਸੂਰ ਨਹੀਂ, ਅਸੀਂ ਤੁਹਾਡੇ ਲਈ ਆਏ ਹਾਂ। ਜਿਹੜਾ ਜਿਹੜਾ ਆਪਣੀ ਮਾਂ ਨਾਲ ਪਿਆਰ ਕਰਦਾ, ਜ਼ਰਾ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੇ, ਪਤਾ ਲੱਗੇ ਕਿੱਥੇ ਜਾਣਾ ਹੁੰਦਾ। ਅਸਲਾਮ ਵਾਲੇ। ਹਾਂ ਜੀ ਭੈਣ, ਅੱਲਾ ਤੁਹਾਡੀ ਖੈਰ, ਅੱਲਾ ਤੁਹਾਡੀ ਖੈਰ ਚੁੰਦੇ ਰਹੋ ਜੀ ਭਾਈ। ਅੱਲਾ ਜੀ ਭਾਈ, ਤੁਹਾਡੀ ਰਖਵਾਈ। ਤੁਸੀਂ ਮੈਨੂੰ ਅੱਜ ਤਾਂ ਨਹੀਂ ਜਾਣਦੇ, ਮੈਂ ਬਾਅਦ ਫਨਕਾਰ ਆ ਜਿਹੜਾ ਕਹਿੰਦਾ, ਤੁਸੀਂ ਆਉਂਦੇ ਹੋ ਤੇ ਬਾਲਾਂ ਦਾ ਲੰਗਰ ਲੱਗਾ। ਇਹਨਾਂ ਨਾਚੀਆਂ ਦਾ ਕੀ? ਇਹ ਤੇ ਬੈਡ 'ਚ ਵੀ ਝੁੱਟੀ ਛੁੱਟੀ ਲਾ ਲੈਂਦੀਆਂ ਭਰਾ। ਜਦੋਂ ਬੈਡ 'ਚ ਝੁੱਟੀ ਲਾਉਂਦੀਆਂ ਤੇ ਰਿਜ਼ਲਟ ਵੀ ਤੇ ਝੁੱਟੀ ਵਰਗੇ ਹੀ ਆਉਂਦੇ ਆ। ਅੱਛਾ, ਜਿਹੜੀ ਝੁੱਟੀ ਲੱਗਦੀ ਉਹ ਤਾਂ ਫੇਰ ਕੋਈ ਰਿਜ਼ਲਟ ਹੈ। ਉਹ ਜਿਹੜਾ ਦਾ ਕੱਖ ਵੀ ਨਹੀਂ, ਜਿਹੜੇ ਜਾਂਦੇ ਜਾਂਦੇ ਹੱਥ ਲਾਉਂਦੇ ਉਹਦੇ ਬੱਚੇ ਹੀ ਇੰਜ ਆਉਂਦੇ ਆ। ਸਾਲੇ ਨੂੰ ਇਹਨੇ ਠੇਕੇਦਾਰਾਂ ਨੂੰ ਮਾਰ ਪਵਾਈ। ਉਹ ਕਿਉਂ? ਸ਼ਬਾਜ਼ ਸ਼ਰੀਫ ਸਾਹਿਬ ਨੇ ਸਾਰੇ ਠੇਕੇਦਾਰਾਂ ਨੂੰ ਕੁੱਟਿਆ। ਉਹ ਕਿਉਂ? ਉਹਨਾਂ ਨੇ ਨਵੇਂ ਪੁਲ ਬਣਾਏ ਸੀ, ਉਹਨਾਂ 'ਤੇ ਜਾਣ ਡਿਆ ਸੀ। ਉਹਨਾਂ ਨੇ ਕਿਹਾ ਉਹ ਵੇਖੋ ਪੁਲ ਉੱਚੇ ਨਹੀਂ ਬਣਾ ਦਿੱਤੇ ਜੀ, ਇਹ ਬਗੈਰ ਚਾਹ ਲੈਣ ਜਾਵੇ, ਇਹ ਚਾਹ ਲੈਣ ਜਾਵੇ ਵਾਪਸ ਹੀ ਤੇ ਕੱਪਾਂ 'ਚ ਆਪੇ ਹੀ ਪਾ ਲਿਆਂਦਾ। ਬੱਕਰਾ ਲਿਆ ਵੱਡੀ ਇੱਤ ਤੇ ਮਾਰ ਦਿੱਤਾ। ਉਹ ਕਿਉਂ? ਸੰਗਲੀ ਛੋਟੀ ਲਈ ਸੀ, ਉਹਦੇ ਗਲ 'ਚ ਪਾ ਕੇ ਕਹਿੰਦਾ ਆ ਗਿਆ। ਖੁੱਲ ਕੇ ਜ਼ਰਾ ਇੱਕ ਵਾਰੀ ਪਤਾ ਲੱਗਿਆ। ਨਹਿਰ 'ਚ ਛਾਲ ਮਾਰੀ ਔਂਤਰੀ ਮਾਂ ਦੇ ਬੱਚੇ ਨੇ। ਮੈਂ ਕਿਹਾ ਕਿੰਨਾ ਕਿੰਨਾ ਪਾਣੀ, ਕਹਿੰਦਾ ਇੱਧਰੋਂ ਇੰਨਾ ਨਾ ਇੱਧਰੋਂ ਇੰਨਾ। ਆ ਕੱਲ ਜੁਮਾ ਪੜਨ ਗਿਆ, ਜੁੱਤੀਆਂ ਮਾਰ ਕੇ ਸਾਰੇ ਨਮਾਜ਼ੀਆਂ ਗੱਡੀਆਂ। ਉਹ ਕਿਉਂ? ਉਹ ਲੱਤਾਂ 'ਚ ਤੇ ਹੁੰਦੀ ਨਹੀਂ, ਸਜਦੇ 'ਚ ਗਿਆ ਤੇ। ਆ ਜਨਾਬ, ਇਹਨੇ ਲੰਗੜਾ ਨਹੀਂ ਸੀ ਹੋਣਾ। ਕਿਉਂ ਜੀ? ਇਹਦਾ ਅੰਮੀ ਵੀ ਜਦੋਂ ਦੇੜ ਬਣਾਉਂਦਾ ਸੀ ਨਾ ਅੰਮੀ ਆਪਾ, ਉਦੋਂ ਵਿੱਚ ਸਾਰਾ ਲੱਤ ਦਿੰਦਾ ਸੀ। ਐਵੇਂ ਐਵੇਂ ਵਿਚਾਰਾ, ਇਹਨੂੰ ਪੈਸੇ ਪਾ ਕੇ ਸਾਰੇ ਯਾਰਾਂ ਦੋਸਤਾਂ ਨੇ ਉਮਰੇ ਤੇ ਭੇਜਿਆ, ਫਿਰ ਉੱਥੇ ਹਾਜੀਆਂ ਨੇ ਜੁੱਤੀਆਂ ਮਾਰ ਕੇ ਕੱਢ ਦਿੱਤਾ। ਉਹ ਕਿਉਂ? ਉੱਥੇ ਹਾਜੀਆਂ ਦੇ ਪੈਰ ਹੀ ਮਿੱਧੀ ਆਉਂਦੇ ਆ। ਐਸਾ ਨਾਮ ਰਾਹ ਦੇ ਦਹੀਂ ਲੈਣ ਜਾਵੇ, ਲੱਸੀ ਆਪ ਘਰ ਆਉਂਦਾ। ਹੈਲੋ ਹੋ ਗਈ।
आम बच्चा पैदा हुंदा रोंदा सारा फैक्टर ही होया अब भी आ गया रामी नहीं लड़ना सलूट ही मारना प्यार करते ने पुत्र बंदा वड्डा फनकार बनता है इन्हां ना बदतमीजी जाने जिगर ने अपनी ये जिवें कहन इन्हां दी खातर इन्हां नूं सान लई सानूं कुत्ता भी बनना पए ते बनो ये खुश होण रवान लई ते बिजली ते गैस कले नूं जे बंदे ने बहुता रोना ते टीवी ला लो पनामा ही पनामा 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 सुन सुन के मारना लोकां दे पजामे ढिले हो गए ओह नहीं बगैरत शिकार ते गया फिर चिड़ी मारन की बजाय बंदा मारता चिड़ी उड्डी ते करदा ठा हो दिया बच्ची ओ बगैरता हो जान दे चिड़ी ए ते करो काम ते जावे मां प्यो ही समझदा पता नहीं चोरी चोरी जा रहे हैं चाल चलन ते वाहो इंज टुर कुटे होना बगैर तो तुहानू कहा मुंडा वाहो पहले किसे डाक्टर नू वाहो मेरी गल सुन जी सुना तैनू जो पता कि मैं सच कहिंदे आ सियाणे सियाणे इको ते बैठे होणगे अपने तो छोटी उम्र की कुड़ी नाल विआह करन करना लानतिया का काम बेशक भैन लख लानत भरा नू कही जा रहा यार सही कहते हैं सियाने की ट्राली ते लगी टेप हाँ। छोटी उम्र का विआह लोगों ही होंगे मैं इधर आया तू की धमाली पानी को क्लच कुत्ती अर्गा मूह तेरा मेरी गल सुन तू रौला को पाया तेन पता मसा मसा मैं बुजुर्ग कंप्यूटर आ मेरा मसा मसा माउस हिले बगैरता तू आज मारी सारा व्हाट्सएप ही खराब हो गया व्हाट्सएप ते बच्चे दी चड्डी च कोई फर्क नहीं ओ चेक करना पैंदा कुछ आया ते नहीं साडी भी किते वाईफाई को ओपन करा दियो तेरा ते मैं प्ले स्टोर हथी ना पाड़िया ते मेरा पियो को औंतरी मां दे बच्चे तेरा प्ले स्टोर मैं कदों दे पाड़ देना सी हाँ। तू अपनी यूट्यूब ही नहीं खलोण देंदा खून का ग्रुप की है साला मौत भी नुक कहता मुस्लिम लीग हो गई जी जाओ पीटीए जाओ की रौला पाया जी मैंने दसो रौला की पाया हाँ जी बुढ़ा खर्चा ही नहीं देता वो दस रुपये चाहिए हो ते बुढ़े नु कहना पैंदा जुत्ती कपड़ा चाहिए हो ते बुढ़े नु कहना पैंदा तेन मुबारक होए किन्ने दिन हो गए ब्याह मेरे ब्याह तेरे नु खैर इंशाल्लाह चार दिन हो गए ने वो कहंदी है जी मेरा इस घर च आखिरी दिन अपने घर नी किसे पठे ते काम करने साडे बच्चे जवान हो गए अगो साडे दूजी पौत शुरू हो गई सानू 500 रुपये तो वध लभदा ही नहीं लभदा ही नहीं तेरी ते कहंदी ना मैनू टच लै के दे मैनू लॉन लै के दे मेरी अल्लाह बख्शे जदों भी खाब च आउंदी यही कहंदी मेरी कबर ते पानी क्यों नहीं लाउंदा तू मेरी कबर पक्की क्यों नहीं कराउंदा ते उहनू पुछ कच्ची चो तू निकल जांदी है निकल ते उदों ही गई सी जिहड़ी बनाती वैसे हिम्मत है मरण वाली थी चंगा बड़ा अल्लाह ने अजाब तो जान छड़ाई फिर खाब जाके दिल खराब कर दी ओदो मैं बड़ा हैंडसम हुंदा सा तैनू पता तुहाडा हबशी दी काछर का मुंह है पता नहीं अब्बा जी तेरी वर केड़े केमिकल खांदे रहे आ चंगा बड़ा बच्चा जमे आ इहदी वर ते पर दादड़ बादड़ कीता
हक हलाल हक हलाल ओ तू हक हलाल नहीं तू हक हराम दा ऑफ कोर्स मन लेने मराद बंदी है ओ चन्ना की है हुन मैं नहीं मेरी बुड्ढी भी मेनू तंग करती है 500 तो बदांगे कदों साडा अब्बा साडी जायदाद साडे नामे क्यों नहीं लाउंदा रोज 500 दा खर्चा रोज 500 ही देंदा है जिमे असी मामी दे डेरे ते जाने पलाओ पलाओ बोतला महीना ड्रामा चल पलाओ ਐਨ ਪਾਣੀ ਦੀਆਂ ਬੋਤਲਾਂ ਦਿੰਦਾ ਜਿਵੇਂ ਸਾਲ ਡਰਾਮਾ ਚੱਲਦਾ ਹਾਂਜੀ ਸਟ੍ਰਿੰਗ ਦੀ ਔਰ ਜੀਓ ਖਾਨ ਸਾਹਿਬ ਔਰ ਸ਼ੇਬੀ ਭਾਈ ਦੇ ਜੱਟ ਪੀਂਦੇ ਹੋ ਉਹਨਾਂ ਦੇ ਤਾਂ ਪੱਲੇ ਹੈ ਸਾਨੂੰ ਤਾਂ 500 ਹੀ ਲੱਭਣਾ ਬੁੜੇ ਕੋ ਹਿਸਾ ਲਿਆ ਲਾਲਾ ਪਤਾ ਨਹੀਂ ਯਾਰ ਮੈਂ ਵੀ ਤੰਗ ਆ ਗਿਆ ਮੈਂ ਆਪਣੇ ਅੱਬੇ ਦੀ ਇੱਜ਼ਤ ਤੇ ਬਹੁਤ ਕਰਨਾ ਲੇਕਿਨ ਅੱਜ ਮੈਂ ਬੀਵੀ ਨੇ ਮੈਨੂੰ ਬਹੁਤ ਜਲੀਲ ਕੀਤਾ ਉਹਨੇ ਕਿਹਾ ਮੈਂ ਘਰ ਛੱਡ ਅੱਬਾ ਜੀ ਨੂੰ ਬੁਲਾ ਮੈਂ ਬੁਲਾਣਾ ਅੱਬਾ ਜੀ ਸੁਣਨੀ ਨਹੀਂ ਅੱਜ ਦੀ ਇਹ ਬਾਬਾ ਇਹ ਬਾ ਛੱਡ ਦੇ ਛੱਡ ਦੇ तेरी खातर मैं उठ उठ के सर्दियां च नहाता ओ तेरा अपना शौक सी अब्बा खाना खराब सर्दियां नु नहाता ते ठंड हाइए तक लगन डई ना ਇਹ ਤੈਨੂੰ ਮੈਂ ਤੇਰੀ ਔਕਾਤ ਯਾਦ ਕਰਾਵਾਂ ਕਿ ਤੂੰ ਪਹਿਲਾਂ ਕਿੱਥੇ ਸੀ ਕਿੱਥੇ ਸੀ ਇੱਥੇ ਸੀ ਤੂੰ ਪਹਿਲਾਂ ਅੰਤਰੀ ਦੇ ਬੱਚਿਆ ਪਿਓ ਨੂੰ ਗੱਲਾਂ ਖਾਨਾ ਖਰਾਬਾ ਓਏ ਅੱਬਾ ਕਿਹੜਾ ਪਿੱਛੇ ਸੌਦਾ ਲਾਇਆ ਮੈਂ ਕੀ ਚੱਲਦਾ ਰਹਿਣਾ 85 ਸਾਲ ਮੇਰੀ ਉਮਰ ਆ ਹੁਣ ਮੈਂ ਕੀ ਦੌੜ ਕੇ ਬੱਸ ਪੜਾ ਅੱਬਾ ਅੱਬੇ ਮੇਰੇ ਦੀਆਂ ਮੁੱਛਾਂ ਵੇਖ ਲਓ ਬੱਚੇ ਦੇ ਸਾਈਕਲ ਦਾ ਹੈਂਡਲ ਹੁੰਦਾ ਕਰ ਕਰ ਪਿਓ ਨੂੰ ਜੁਗਤਾਂ ਕਰ ਤੇਰਾ ਇਹ ਮੇਰੇ ਕਿਸਾਨ ਯੂਰੀਆ ਪਾਪਾ ਤੂੰ ਤਾਂ ਮੈਨੂੰ ਪਿਓ ਕਿਹਾ ਹੀ ਨਾ ਕਰ ਤੇਰੇ ਵਾਰੀ ਤਾਂ ਮੇਰਾ ਜ਼ਿਹਨ ਹੀ ਨਹੀਂ ਸੀ ਬਣ ਰਿਹਾ सारी जिंदगी सामने अख नहीं चुकी अदा भी किया औलाद हो गई जवान अच्छा और मेरा पुत्र पता जीला बदतमीज का बदमाश आदमी पूरे फिर बुढ़ी जी मेरी जनानी जी मैं 16 साल थप्पड़ मारना तेरे ਬੁੱਢੇ ਬਾਰੇ ਤੂੰ 16 ਸਾਲਾਂ ਦੀ ਜਨਾਨੀ ਲੈ ਕੇ ਆ ਗਿਆ ਘਰ ਦੇ ਵਿੱਚ ਉਹ ਦਿਲ ਹੋਣਾ ਚਾਹੀਦਾ ਜਵਾਨ ਤੇ ਉਮਰਾਂ 'ਚ ਕੀ ਰੱਖਿਆ ਤੇ ਪਿਓ ਲਈ ਵੀ ਲੈ ਕੇ ਆ ਫਿਰ ਅੱਬਾ ਤੇਰਾ ਵਿਆਹ ਮੈਂ ਕੀ ਕਰਾਂ ਤੂੰ ਘੁੰਡ ਚੁੱਕ ਕੇ ਦੇ ਸਾਹਮਣੇ ਇੰਜ ਨਹੀਂ ਕਰੀ ਆਉਣਾ ਇਹ ਪਿੱਛੋਂ ਇੰਜ ਨਹੀਂ ਕਰਾਂਗਾ ਅੱਗੋਂ ਕੁਛ ਹੋਰ ਕਰਾਂਗਾ ਮੈਂ ਖਾਨਾ ਖਰਾਬਾ ਐ ਅੱਬਾ ਜੀ ਥੋੜੇ ਜਿਹੇ ਚੋਰੇ ਨਾ ਅੱਬਾ ਕਿਆ ਕਰ ਤੂੰ ਮੈਨੂੰ ਤਾਇਆ ਕਹਿ ਲਿਆ ਕਰ ਮੈਨੂੰ ਇੰਜ ਹੀ ਲੱਗਦਾ ਮੇਰੇ ਤੇ ਕੋਈ ਤਜ਼ਾਬ ਰੋੜ ਰਹੇ ਆ ਅੱਬਾ ਜੀ ਹਾਂ ਬੋ ਤੋ ਮਜ਼ਾਕ ਹੁਣ ਬੰਦ ਕਰੋ ਹੋ ਗਿਆ ਗੱਲ ਇਹ ਵੇ ਕੇ ਅੱਜ ਹੱਕ ਦੀ ਗੱਲ ਕਰਨੀ ਅਸੀਂ ਹਾਂ 500 ਰੁਪਈਆ ਡੇਲੀ ਲੈਂਦੇ ਆ ਸਾਡੀ ਹੁਣ ਸਾਡੀ ਤਬੀਅਤ ਨਹੀਂ ਮੰਨਦੀ ਅੱਛਾ ਤੁਹਾਡੀ ਜਿਹੜੀ ਨੋਹ ਉਹ ਕਹਿੰਦੀ ਆ ਕਿ ਮੈਨੂੰ ਟੱਚ ਫੋਨ ਲੈ ਕੇ ਦੇ ਅੱਛਾ ਲਾਉਣ ਦੇ ਸੂਟ ਲੈ ਕੇ ਦੇ ਅੱਛਾ ਮਰਨਾ ਮੈਂ ਘਰ ਛੱਡ ਕੇ ਚੱਲੀ ਆ ਤੇਰਾਂ ਤਾਂ ਮੈਂ ਗੱਲ ਹੀ ਨਹੀਂ ਕਰਨੀ ਉਹ ਮੇਰੀ ਗੱਲ ਦੱਸ ਓਏ ਆ ਮੇਰੇ ਵਾਲੀ ਕਹਿੰਦੀ ਜੁਮੇਰਾਨ ਨੂੰ ਮੈਨੂੰ ਆੜੂ ਕਲਾ ਆੜੂ ਉਹਨੂੰ ਮੈਂ ਭੇਜਣਾ ਮੈਨੂੰ ਇਹ ਦੱਸ ਆ ਜਦੋਂ ਤੁਹਾਨੂੰ ਸਾਬਣ ਦੀ ਜ਼ਰੂਰਤ ਹੋਵੇ ਕੌਣ ਦਿੰਦਾ ਅੱਬਾ ਜੀ ਤੁਸੀਂ ਅੱਛਾ ਤੇ ਜਦੋਂ ਤੁਹਾਨੂੰ ਆਪਣਾ ਸ਼ੈਂਪੂ ਦੀ ਜ਼ਰੂਰਤ ਹੋਵੇ ਕੌਣ ਦਿੰਦਾ ਅੱਬਾ ਜੀ ਤੁਸੀਂ ਤੇਰਾ ਉਧਰ ਮੂੰਹ ਕਰਕੇ ਉਂਗਲ ਕੌਣ ਫੜਾਉਂਦਾ ਤੈਨੂੰ ਦੱਸ ਕੌਣ ਮੈਂ ਫੜਾਉਣਾ ਤੇਰਾ ਪਿਓ ਆ ਇਹ ਜਦੋਂ ਹਰ ਚੀਜ਼ ਮੈਂ 500 ਤੁਹਾਨੂੰ ਰੋਜ਼ ਦਾ ਇਹ ਜਦੋਂ ਤੈਨੂੰ ਸਰੋਂ ਦੇ ਤੇਲ ਦੀ ਜ਼ਰੂਰਤ ਹੁੰਦੀ ਕੌਣ ਦਿੰਦਾ ਪਤਾ ਨਹੀਂ ਕੌਣ ਦਿੰਦਾ ਅਸੀਂ ਤੇ ਸੁੱਕਾ ਹੀ ਸਿਰ ਲੈ ਕੇ ਫਿਰਨ ਡਏ ਆ ਸੁੱਕਾ ਤੇ ਚੌਥਾ ਦੇ ਰਿਹਾ ਮਾਨ ਨਾਲ ਕੁਝ ਵੀ ਨਹੀਂ ਹੋਇਆ ਜਦੋਂ ਮੌਲਾ ਘੁੰਡ ਚੁੱਕਣਾ ਉਹ ਕਹਿੰਦੀ ਮੈਨੂੰ ਤੇਰਾ ਆਪਾ ਖਾਬਾ ਚੁੰਦਾ ਹੈ ਨਹੀਂ ਕਰ ਦਿੱਤੇ ਮੈਨੂੰ ਮੈਂ ਇੱਧਰ ਆ ਜਾ ਓਏ ਅੱਬਾ ਜੀ ਓਏ ਅੱਬਾ ਜੀ ਓਏ ਤੁਹਾਡੀ ਹਯਾਤ ਕਰੋ ਉਹਨੂੰ ਇੰਜ ਕਰ ਦੇਣਾ ਉਹ ਇੰਜ ਹੀ ਦੁਰੇਗੀ ਫਿਰ ਖਾਨਾ ਖਰਾਬ ਅੱਬਾ ਜੀ ਥੋੜੇ ਹੋਰ ਨੀਵੇਂ ਹੋ ਕੇ ਨਾ ਲਿਖਾ ਲਓ ਲਾਹੌਰ ਬਰੋਸਟ ਬਕਵਾਸ ਬੰਦ ਕਰੋ ਓਏ ਅੱਬਾ ਜੀ 500 ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਫੇਰ ਅੱਜ ਤੋਂ ਬਾਅਦ ਸਾਡੇ ਪੈਸੇ ਵਧਾਓ ਬਲਕਿ ਪੈਸੇ ਨੂੰ ਛੱਡੋ ਹਾਂ 3 ਮਰੱਬੇ ਆ ਤੁਹਾਡੇ ਹਾਂ ਤੁਹਾਡੀ ਔਲਾਦ ਤੇ ਹੀ ਆ ਆਹੋ ਇੱਕ ਪੁੱਤਰ ਤੁਹਾਡਾ ਮਰ ਗਿਆ 2 ਅਸੀਂ ਜਿਉਨੇ ਆ ਪਤਾ ਨਹੀਂ ਤੁਹਾਡਾ ਕਿਹੜੇ ਵੇਲੇ ਆਪਣੀ ਜ਼ਿੰਦਗੀ 'ਚ ਸਾਡਾ ਮਰੱਬਾ ਸਾਡੇ ਹੱਥ ਫੜਾਓ ਅਸੀਂ ਜੋ ਮਰਜ਼ੀ ਕਰੀਏ ਯਾਨੀ ਪਿਓ ਨੂੰ ਤੂੰ ਮਾਰਨਾ ਚਾਹੁੰਦਾ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਮਰੱਬਾ ਤੁਹਾਡੇ ਨਾਲ ਲਾ ਦੇ ਅੱਬਾ ਜੀ ਤੁਸੀਂ 100 ਸਾਲ ਦੀ ਜ਼ਿੰਦਗੀ ਹੋਵੇ ਰੋਲ ਰੋਲ ਕੇ ਮਰੋ ਲੇਕਿਨ ਸਾਡਾ ਮਰੱਬਾ ਸਾਡੇ ਨਾਮੇ ਲਾਓ ਬੁੱਤ ਮੇਰੀ ਵੀ ਤੈਨੂੰ ਬਦਵਾ ਸਾਰੀ ਦੁਨੀਆ ਮਰ ਜਾਏ ਤੂੰ ਇਕੱਲਾ ਹੀ ਰਹਿ ਜੇ ਆਪੇ ਹੀ ਰਕਸ਼ਾ 'ਚ ਬਹਿ ਕੇ ਕੋਈ ਚਬੁਰਜੀ ਜਾਣਾ ਆਪੇ ਹੀ ਉਤਰ ਕੇ ਕਵੇਂ ਮੈਂ ਨਹੀਂ ਜਾਣਾ ਆਪੇ ਹੀ ਦਹੀਂ ਵਾਲੀ ਦੁਕਾਨ ਤੱਕ ਕਵੇਂ ਅੱਧਾ ਕਿਲੋ ਦੇ ਆਪੇ ਹੀ ਬਹਿ ਕੇ ਕਵੇਂ ਖਤਮ ਹੋ ਗਿਆ ਖਾਨਾ ਖਰਾਬਾ ਕਿ ਲੀਲਾ ਅੱਬਾ ਜੀ ਤੁਸੀਂ ਸੀਰੀਅਸ ਗੱਲ ਸਾਡਾ ਪਰ ਉਹ ਬੋਲਦਾ ਕਿਉਂ ਨਹੀਂ ਬੋਲ ਰਿਹਾ ਔਰ ਰਵੀ ਸ਼ਾਸਤਰੀ ਦੀ ਕੁੱਤੀ ਬੋਲ ਅੱਬਾ ਜੀ ਪੁੰਨੂ ਕ੍ਰਿਕਟਰ ਬਣ ਰਿਹਾ ਉਹਨੂੰ ਕ੍ਰਿਕਟ ਖੇਲਣ ਦਾ ਬੜਾ ਸ਼ੌਕ ਹੈ ਤੁਹਾਡੇ ਪੋਤਰੇ ਨੂੰ ਪੈਸੇ ਚਾਹੀਦੇ ਨੇ ਤੇ ਕੀ ਕਰਾਂ ਸਾਡਾ ਮਰੱਬਾ ਸਾਡੇ ਨਾਲ ਕਦੋਂ ਲੱਗਣਾ ਮੇਰੇ ਮਰਨ ਤੋਂ ਬਾਅਦ ਅੱਬਾ ਜੀ ਇਹ ਰਿਮੋਟ ਕੰਟਰੋਲ ਬੰਦ ਕਰੋ ਮੇਰੇ ਮਰਨ ਤੋਂ ਬਾਅਦ ਲੱਗੇਗਾ ਤੁਹਾਡੇ ਅੱਲਾ ਕਰੇ ਫਿਰ ਤੁਸੀਂ ਮਰ ਜਾਓ ਫਿਰ ਬਦਤਮੀਜ਼ੀ ਕੋਲ ਹਾਲ ਕੋ ਚਾਹੁੰਦੇ ਆ ਨਾ ਹੌਲੀ ਗੱਲ ਕਰੇ ਅੱਲਾ ਮੀਆਂ ਓਏ
ਇਸ ਟਾਈਮ ਇੱਥੇ ਕੀ ਫਿਰਦੇ ਹੁੰਦੇ ਹੁਣ ਤਰੀਦੇ ਆ ਕੀ ਡਰਾਮਾ ਆ ਜਲੀਲਾ ਮੈਨੂੰ ਹਜੇ ਹੁਣੇ ਹੀ ਉੱਤੇ ਭੇਜਣ ਦੇ ਆ ਸੱਚੀ ਮੁੱਚੀ ਘਬਰਾ ਗਿਆ ਕਹਿੰਦਾ ਡਰਾਮਾ ਤੇ ਹੋਰ ਕੀ ਆ ਇਹ ਮੇਰੀ ਗੱਲ ਸੁਣ ਲਓ ਮੈਂ ਜੀ ਅਸੀਂ ਅੱਜ ਆਪਣਾ ਹੱਕ ਲੈ ਕੇ ਰਹਿਣਾ औलाद बड़ी बदतमीज है औलाद की भी खैर है मेरी बुढ़ी एक दे जोर ते मिल लगा अल्लाह शाफी अल्लाह काफी और पिछे मार अल्लाह खैर निकी वी खाना खराब हो जी लो पापा जी तुसी हुण फैसला करना कि नहीं करना ए मैं थोड़े मरबे सिर्फ इसलिए थोड़े ना नहीं ला रहा क्यों कि तुसी बेच के बुढ़िया नु खवा देने है फैसला हो गया एक मुरब्बा मैं लाऊ अपनी पोतरी दे नाल इस गल्लों मैं मुछा नहीं लाऊंगा ए पता नहीं मेकअप मैन कित्थों दे वाल कित्थे लाउंदे ने अच्छा वो टेक ही नहीं रही हां एक मुरब्बा मैं अपनी लावांगा पोतरी दे सानू कोई इतराज नहीं मेरे पुत्र दी जड़ी धी आ जेड़ा पुत्र मरिया हां जी एक मुरब्बा मैं तेरे नाल लाऊं खैरा तेरीयां बा एक मुरब्बा मैं तेरे नाल लाऊं आ देखिए आज लगा मेरा प्यो आ जी आ प्यो खुशी करता ओ डर आ ले हुण तू मरेगा किस तरह हीरा चट लिया पुत्र तू मरेगा मेरे हुण खाने अब्बा खुश कीता ही हाय हाय ओए ऐ ते लै जा लगदा वेस्ट इंडीज दी टीम फिर के गई वखरे कहीं की लत पई कहीं की बांह पई लो जी आज मजा होया यानी अच्छी सच्ची मुची भरपूर चौधरी हो गया आज तो बाद चौधरी हीरा साधा नहीं चौधरी हीरा मरपे वाला ओ बेगम तेरी की चाहनी है तो हर एक चीज के लिए मुझे तुम्हारी मेहनत करनी पड़ती है
ਹੁਣ ਮਿੰਤਾ ਦੇ ਟਾਈਮ ਖਤਮ ਹੋ ਗਏ ਹੁਣ ਤੇਰੇ ਵਾਰੇ ਨਿਆਰੇ ਹੋਣ ਵਾਲੇ ਆ ਸੋਚਾ ਹੁਣ ਮੈਨੂੰ ਛੱਡ ਕੇ ਜਾਏਗੀ ਤੇ ਪਛਤਾਏਗੀ ਕਿਉਂਕਿ ਹੁਣ ਤੇਰੇ ਸਾਹਮਣੇ ਸਿਰਫ ਹੀਰਾ ਨਹੀਂ ਚੌਧਰੀ ਹੀਰਾ ਖਲੋਤਾ ਕਹਾਂ ਸੇ ਚੌਧਰੀ ਉਹ ਤਾਂ ਮੈਂ ਤੈਨੂੰ ਵਹਾ ਵੀ ਦਿੱਤਾ ਚੌਧਰੀ ये भी कहनी कहां से चौधरी मैंने तुम्हें बोला था एक मुझे नया सूट ला के दो तुमने ला के दिया एक सूट हां हुन जेड़े ब्रांड दा सूट कहेंगी तन्नू लेके दवांगा जुत्ती मच्छरदानी भी लुवा लियांगा तेरी चंगे कपड़े हुन तन्नू दाने कपड़े पाया कर ब्याह भरी हो गई हुन तू अच्छा मेनू की पता सी नवी यूएसबी दे की फंक्शन हुंदे आ मैंने तुम्हें बोला था एक मुझे नया मोबाइल ला दो तुमने मुझे ला के दिया ओ भी आ गया अच्छा मोबाइल भी आ गया कपड़े भी आ गए कैसे ओए मरप्पे दा मालिक हो गया जेड़ा मेरे हिस्से दा मरप्पा सी ओ मेरे प्यो ने मेरे नामे लाता आप सच कह रहे हो सरदार हां मैं सच कह रहा मैंने तू आज गरीब गरीब लग रही है पता नहीं क्यों गरीब इतने गरीब मनफी 2000 रुपए तीन हां गरीबे भरा नु गैलरी च बिठा के कराण वाली है तू भी तड़फेंगी ते मेरा सारा भी पूरे ड्रामे च तड़फेगा जा इतनी
ਆਪਣੀ ਸ਼ਾਦੀ ਕਿਉਂ ਕਰੀ ਆ ਆਪਣੀ ਸ਼ਾਦੀ ਕਿਉਂ ਕਰੀ ਆ ਆ ਜੀ ਬੱਬਰ ਸਿਰ ਇਜ਼ੀ ਇਜ਼ੀ ਉਧਰ ਯੂੰ ਕਰ ਉਧਰ ਕਿਉਂ ਕਿਆ ਹੈ ਆ ਇਧਰ ਇਧਰ ਆ ਕਿਆ ਮੇਰੀ ਅੰਮੀ ਕਰੋ ਭੁੰਡੀ ਲਓ ਬਦਲੋ ਬਈ ਨਹੀਂ ਅੱਡਾ ਆਪਾਂ ਧਿਆਨੀ ਵਾਲਾ ਥੋੜ ਉਹ ਕੰਜਰਾ ਮੈਂ ਤੈਨੂੰ ਗੈਰਤਮੰਦ ਸਮਝਦਾ ਸੀ ਤੂੰ ਤੇ ਜ਼ਰੂਰਤਮੰਦ ਨਿਕਲਾ ਆ ਉਹ ਕੰਜਰਾ ਮਾਂ ਤੇਰੀ ਮੇਰੇ ਹੱਕ ਨਿਕਾਹ ਚ ਆ ਈਜ਼ੀ ਹੋ ਜਾ ਤੇਰਾ ਇੱਜ਼ਤ ਕਰਨਾ ਫਰਜ਼ ਆ ਅਬ ਇਹ ਕੋਈ ਮਾਮੂ ਨਹੀਂ ਇਹ ਕੀ ਆ ਜੀਆਈਟੀ ਦਾ ਫੈਸਲਾ ਆ ਗਿਆ ਆਪ ਵੀ ਹੈ ਮੇਰੀ ਮਸੂਦ ਅੱਛਾ ਉਹ ਜਿਹੜਾ ਜੀਆਈਟੀ ਦਾ ਵੋਲੀਅਮ 10 ਸੀ ਉਹ ਇਹਦਾ ਫੈਸਲਾ ਹਾਂਜੀ ਉਹਨੇ ਨਹੀਂ ਦੱਸਿਆ 10 ਸੀ ਮੈਂ ਤੇਰੇ ਥੱਪੜ ਮਾਰਨਾ ਮਾਰ ਸਕਦਾ ਆਪਾ ਗਲਤੀ ਨਾ ਕਰ ਮਾਂ ਤੇਰੀ ਬਜੇ ਮੈਂ ਤਾਂ ਕਿਹਾ ਬੜਾ ਗੈਰਤਮੰਦ ਹੈ ਬਜੇ ਗੈਰਤ ਤਾਂ ਆਤੀ ਹੈ ਮੈਂ ਅੱਬਾ ਬੰਦਾ ਆਪਣੀ ਮਾਂ ਕੋ ਜੱਫੀ ਪਾਏ ਤੋ ਮਮਤਾ ਜਾਗਦੀ ਹੈ ਇਸੇ ਜੱਫੀ ਪਾਉ ਤੋ ਜਜ਼ਬਾ ਚੱਲ ਬਾਤ ਆਇਆ ਕਿੱਥੋਂ ਤਪਿਆ ਹੈ ਦੱਸ ਮੈਨੂੰ ਬਸ ਪੂਰੇ ਮੱਲੇ ਨੇ ਮੇਰੀ ਪਿਸਤੀ ਕਰੀ ਹੈ ਕਿਸ ਗੱਲ ਦੀ ਜੀ ਉਹਨਾਂ ਨੇ ਕਿਹਾ ਆਪਣੀ ਅੰਮੀ ਕੇ ਹੱਥ ਪੀਲੇ ਕਰੋ ਤੇ ਜਿਹੜੇ ਉਹਨਾਂ ਕਾ ਪਹਿਲੇ ਕੀਤੇ ਹੈ ਅੱਬਾ ਜੀ ਦੇਖੋ ਤਾਂ ਸਹੀ ਉਹ ਮੈਂ ਵੇਖ ਲਈ ਆ ਮੈਨੂੰ ਕਿੰਨੀ ਕੁ ਵਾਰੀ ਵਹਾਉ ਗਈ ਆ ਓਏ ਅੱਬਾ ਤੇਰੀ ਬੈ ਗਈ ਸਾਥ ਖੜਾ ਲਗਾ ਕਿ ਛੋੜਨੇ ਜਾ ਲਗੀ ਨਹੀਂ ਰਾਜ ਦਾ ਬੰਦਾ ਤਪਿਆ ਕਿੱਥੋਂ ਆਇਆ ਬਸ ਮੈਨੂੰ ਬੜਾ ਗੁੱਸਾ 1 ਰੁਪਿਆ ਜੇ ਮੇਰੀ ਸਿਗਰਟ ਪੀਣ ਕੋ ਦਿਲ ਕਰਾ ਉਹ ਪੈਸੇ ਨਹੀਂ ਬਸ ਸਾਰੀਆਂ ਸਖਤੀਆਂ ਦੂਰ ਹੋ ਗਈਆਂ ਹਾਂ ਮੈਂ ਕਹਿ ਰਿਹਾ ਯਾਰ ਇਧਰ ਵੀ ਖੜੇ ਹੋ ਸਕਦੇ ਆ ਕਿਆ ਤੂੰ ਪਰੇ ਹੋ ਜਾ ਇਹ ਜਜ਼ਬਾਤੀ ਆ ਮੇਰੀ ਗੱਲ ਓਏ ਮਾਂ ਤੇ ਤੇਰੀ ਕੰਜਰਾ ਜਾ ਸਾਰੀ ਜ਼ਿੰਦਗੀ ਨਿੱਚੇ ਲੱਗ ਕੇ ਰਹਿ ਰਹਿ ਕਿਉਂ ਇਧਰ ਇਧਰ ਰਹਿ ਨਾ ਜੂ ਡਾਲਾ ਕਰਤੇ ਰੋਬ ਰੱਖੀ ਮੈਂ ਘਰ ਨਾ ਹੋਵਾਂ ਤੇ ਭਾਵੇਂ ਬੇਟਾ ਭਾਵੇਂ ਜਿਹੜੀ ਮਰਜ਼ੀ ਕਹਨ ਚੁੱਕੇ ਅੰਦਰ ਨਾ ਆਵੇ ਉਹ ਨਾ ਆਵੇ ਬੱਚੇ ਮੇਰੇ ਹੋਣ ਤੇ ਮੈਨੂੰ ਹੀ ਮਾਮਾ ਮਾਮਾ ਕਹਿੰਦੇ ਜਾਂ ਮੈਨੂੰ ਕਹਿਣ ਦਾਦਾ ਅਬੂ ਦਾਦਾ ਮੈਂ ਤੁਹਾਡੀ ਆਹੋ ਕਿਧਰੋਂ ਆਇਆ ਸਵੇਰ ਦਾ ਕਿੱਧਰ ਗਿਆ ਅੱਬਾ ਜੀ ਮੈਂ ਇਸ ਘਰ ਮੇ ਰਹਿਣਾ ਹੀ ਓ ਨਾ ਜੀ ਆਜ ਕੇ ਬਾਅਦ ਮੈਂ ਆਪਕੋ ਆਪ ਕੀਆ ਆਪ ਕੀਆ ਓ ਪਿਓ ਕਰਦਾ ਹੁੰਦਾ ਤੂੰ ਮੇਰਾ ਪਿਓ ਆ ਇਸੇ ਦਾ ਨਾਮ ਤਬਦੀਲੀ ਹੈ ਐਸੇ ਨਹੀਂ ਨਵਾਂ ਬਣਾ ਰਹੇ ਬੇਟੇ ਐਸੇ ਲਈ ਤੇ ਨਹੀਂ ਆਉਣ ਡਈ ਇਹਦਾ ਨਾ ਤਬਦੀਲੀ ਹੈ ਬੱਬਰ ਸ਼ੇਰ ਚ ਦਾਦੇ ਆਏ ਦੇਖੋ ਜ਼ਰਾ ਕੈਸੀ ਲੱਟ ਮੈਂ ਚਮਕ ਰਹੀ ਟਿੰਡ ਓ ਭਾਈ ਜੀ ਓ ਸਿਰ ਤੇ ਕੁਛ ਪਾਓ ਹੱਸਣ ਡਈ ਆ ਓਏ ਅੱਜ ਤਾਂ ਮਰਿੰਡਾ ਦੀ ਮਸ਼ਹੂਰੀ ਹੈ ਡਬਲ ਹੈ ਓ ਪਿੱਛੇ ਵੀ ਮੇਰਾ ਯਾਰ ਬੈਠੇ ਹੋਇਆ ਕੀ ਹੈ ਹੋਇਆ ਕੀ ਹੋਰ ਜੀ ਠੀਕ ਠਾਕ ਬੱਬਰ ਸ਼ੇਰ ਮੇਰਾ ਸ਼ਗਿਰਦ ਕੌਣ ਅੱਲਾ ਖੈਰ ਅੱਲਾ ਤੋਂ ਮਾਸ਼ਾ ਅੱਲਾ ਅੱਲਾ ਖੈਰ ਕਰੇ ਡਰਾ ਕਿਉਂ ਰਿਹਾ ਮੈਂ ਯਾਰ ਅੱਲਾ ਆਪਕੀ ਜ਼ਿੰਦਗੀ ਕਰੇ ਅੱਲਾ ਖੈਰ ਕਰੇ ਸਾਰਿਆਂ ਨੂੰ ਅੱਲਾ ਲੈ ਕੇ ਜਾਏ ਸਰਕਾਰ ਟੋਪੀ ਪਾ ਲਿਆ ਕਰੋ ਅੱਖੋਂ ਮੇ ਪਰਤੇ ਲਸਕਾਰੇ ਮੈਂ ਪੁੱਛ ਰਿਹਾ ਤੈਨੂੰ ਤਕਲੀਫ ਕੀ ਹੈ ਆਪੇ ਤੈਨੂੰ ਖਿਆਲ ਨਹੀਂ ਆਏਗਾ ਕਿ ਟੋਪੀ ਪਾ ਲੂੰ ਤਕਲੀਫ ਕੀ ਹੈ ਤੈਨੂੰ ਮੈਂ ਪੁੱਛ ਬਸ ਤਕਲੀਫ ਮੁਝੇ ਇਹ ਹੈ ਕਿ ਦਾਦੇ ਨੇ ਮੇਰੇ ਸਾਥ ਜ਼ਿਆਦਤੀ ਕਰੀ ਹੈ ਮੇਰਾ ਜ਼ਮੀਨ ਕਾ ਹਿੱਸਾ ਦਰਾ ਰੋਜ਼ਾਨਾ 500 ਰੁਪਏ ਦੇ ਦਿੱਤਾ ਮੈਂ ਤੂੰ ਨਹੀਂ ਰਹਿਣਾ ਹਾਂ ਨਹੀਂ ਰਹਿਣਾ ਜਾ ਫਿਰ ਓਕੇ ਲੇਕਿਨ ਜਾਣ ਤੋਂ ਪਹਿਲੇ ਇੱਕ ਗੱਲ ਜ਼ਿਹਨ 'ਚ ਰੱਖੀ ਚਲਾ ਹੈ ਕਿਉਂ ਤੂੰ ਜਾਣਾ ਕੱਲੇ ਨਹੀਂ ਕੰਜਰਾ ਮੈਨੇ ਅੰਮੀ ਕਾ ਸਾਥ ਸੋਣਾ ਨਹੀਂ ਹੈ ਨਹੀਂ ਇਹ ਕੱਲੇ ਡਰ ਲੱਗਦਾ ਇਹ ਅੰਮੀ ਸੌਣ ਵਾਲੀ ਨਹੀਂ ਇਹ ਜਾਗਣ ਵਾਲੀ ਆ ਬਾ ਸੁਣ ਲੈ ਸਕੀ ਮਾਂ ਬੱਤੀ ਧਾਰੇ ਬਖਸ਼ਦੀ ਆ ਹਾਂ ਤੂੰ ਸੁਤੇਲੀ ਮਾਂ ਦੋ ਧਾਰੇ ਵੀ ਨਹੀਂ ਬਖਸ਼ੇਗੀ ਪੂਰਾ ਸੁਣਿਆ ਨਹੀਂ ਹਾਂ ਜਿਹੜੀ ਨਵੀਂ ਮਾਂ ਹੁੰਦੀ ਉਹ ਪਿਓ ਕੋ ਧਾਰਾ ਬਖਸ਼ਾਉਂਦੀ ਬਬੋ
रजनीकांत तेरे ते लख दी लांत अम्मी मां के पैरों के नीचे जन्नत मैं कह रहा मेरी जन्नत कोई इधर उधर कर नहीं तो मैंने दो जग के गेट में बांध देना दो जग का गेट मैं तो नहीं हूँ कंजर इंसान उठ और सियाने सच कहते माँ के पैरों के नीचे जन्नत और बाप जन्नत का मालक 15 मिनट पहले जन्नत का मालक बोलिया थी उधर तो मैंने दो जग का गेट कीपर भी नहीं समझन दिया अब्बा जी बीच में मरप्पा नहीं था मरप्पा आ गया ना हाँ। उत्तर लालच करनी चाहिए थी लेकिन इन्नी भी नहीं खर्चा नहीं हाँ। जो दुनिया ते इत्थे छड़ के जाना पुत्रा लेकिन मरप्पे दा मालक तू आ तुसी अंदर चलो मैं जरा अपने पोतना को गल कर हां तुसी अम्मी दा डिग तुसी जनानी नु कहिदो जनानी ते तां दा ओए बेटा औरत दी इज्जत करनी चाहिए थी औरत नु इज्जत दवोगे दो बच्ची जमेंगे नचावेंगे कमावेंगे मैं समझा मेरा पोता इस थिएटर वाले का पुत बन गया बिस्मिल्लाह कहां जा रहे आ रही तुम तो दिल्ली छोड़ गए तेन नहीं पता नहीं नहीं कपड़े चेंज करने गए भाई जी अल्लाह की कसम क्या लेकिन मेरी पांजी जवान आ मैं ओदे नाल तेरा विआह करन दा फैसला कीता नहीं अब्बा जी नहीं क्यों जी भांजी के पास क्या है इधर आओ सारी जिंदगी पता नहीं कहां गुजार दी तुमने कहना तू ठीक है अब्बा जी ताई लतीफ की छोकरी है आओ मेरे दादे की पोती हाँ एक मुरब्बा उसके नाम भी है उसका मांगो रिश्ता हमारे पास दो मुरब्बे आ लेंगे दो थिएटर बना लेंगे वाह वाह माँ ते जाने हैं ओदा भी कल्ले बंदे दा दिल नहीं सी रचदा तेरे भी दो मुरब्बे बन गए ओ वाह वाह लेकिन वो मेरा जना शरीक आ भरा यार शरीक दा है तो मेरे अब्बा जी आप अल्लाह आपकी जिंदगी करे मेडिकल स्टोर पे जाकर मेरे बच्चे की सालगिरह पकाने दे दो उसने कहा ससुरे या सालगिरह बंद करने वाले पकाने ओनू भैया बताओ भला रिश्ता बन गया मेरा रिश्ता अजी 5000 रुपए का जनाब चीन गोश्त वंडो सदके दा मरबा आया पूरा हूं ते सहमा खाले मुजरे वेखने ने मजे आणगे इधर आ जाओ जी अपना राम गोपाल शर्मा साहब चाचू चाचू ओए चाचू को कुर्सी दे चाचू लेकिन ਕਬੜੀਆਂ ਮਾਰਨੀਆਂ ਛੱਡਦੇ ਮੇਰੀ ਗੱਲ ਸੁਣ ਹੁਕਮ ਕਰ ਲਾ ਸਾਡੇ ਭਰਾ ਦੀ ਇੱਕ ਹੱਤੀ ਉਹ ਸਾਡੇ ਸਪੁਰਦ ਕਰਕੇ ਗਿਆ ਇਤਨਾ ਆਗਾ ਤਾਲਸ ਕਿਉਂ ਬਣ ਰਿਹਾ ਡਾਇਰੈਕਟ ਬਾਤ ਕਰ ਓਹ ਗੱਲ ਕੀ ਨਹੀਂ ਚੁੱਪ ਕਰਦਾ ਮੈਂ ਚਾਹਦਾ ਕਿ ਖੂਨ ਆ ਮਰੱਬਾ ਉਤੋਂ ਆਪੇ ਨੇ ਉਹਦੇ ਨਾਵੇਂ ਲਾਤਾ ਪਰ ਲਾਲਚੀ ਲੋਕ ਆ ਜ਼ਮਾਨਾ ਸਹੀ ਨਹੀਂ ਕਿਉਂ ਨਾ ਉਹਦਾ ਵਿਆਹ ਆਪਣੇ ਮੈਂ ਪੁੱਤਰ ਨਾਲ ਕਰ ਦਵਾਂ ਵੈਸੇ ਵੀ ਉਹ ਮੈਨੂੰ ਕਹਿ ਕੇ ਗਿਆ ਕਿ ਇਹ ਤੇਰੇ ਪੁੱਤ ਦੀ ਮੰਗ ਆ ਤੈਨੂੰ ਬਚਪਨ 'ਚ ਹੀ ਦੇ ਦਿੱਤੀ ਨਹੀਂ ਕਿਉਂ ਨਹੀਂ ਕਤੀ ਮਾਰਿਆ ਬੱਚਿਆ
ਕੀ ਖਿੱਚ ਦਿੱਤੀ ਫੜ ਕੇ ਮੈਂ ਮਾਫੀ ਚਾਹਨਾ ਜਜ਼ਬਾਤੀ ਹੋ ਗਿਆ ਨਹੀਂ ਦੇ ਮੈਂ ਚਾਚਾ ਕੇ ਤੇਰਾ ਰਕਸ਼ਾ ਵਾ ਆਪਣਾ ਮੇਰੇ ਆ ਭਰਾਵਾ ਬਸ਼ੀਰਿਆ ਕੁਰਸੀ ਪਰ ਬਿਠਾਓ ਚਾਚੂ ਮਾਫ ਕਰ ਦੇਣਾ ਚਾਚੂ ਮੈਂ ਚਾਹਨਾ ਵਾ ਕਿ ਉਹਦਾ ਰਿਸ਼ਤਾ ਉਤਰ ਕਰ ਦਈਏ ਦੂਸਰੀ ਟਾਂਗ ਪਕੜ ਰਿਸ਼ਤਾ ਕਰ ਲਈਏ ਮੈਂ ਚਾਹਨਾ ਕਿ ਆਪਣੇ ਪੁੱਤ ਦਾ ਵਿਆਹ ਉਹਦੇ ਨਾਲ ਕਰ ਦੇਣਾ ਚਾਚੂ ਇਹ ਨਹੀਂ ਹੋ ਸਕਦਾ ਸੁਣ अपना हामद मीर की गल हराम जाने मैं चाह रहा कि अपनी अपना भतीजी का ब्याह अपने पुत्र ना कर पूरे महल बदनामिया भैन माफ नहीं करता ये ताई लतीफ ने कहा मैं कह रहा नहीं ये लतीफ ने कहा आओ कब्रिस्तान उठ के कह दो मैं मान लेता हूँ चाचा भतीजा आपस मका लो लानत पाना है रिश्ते च शुक्र करो कंजरो तुम्हारे घर पैदा हो गया बिच बात भाई जा मेनू भी पौनी है कंजरा मेनू भी कुटवाएगा साडा जी बिच बात हेलो भाई जी एवें ही नहीं पता ही नहीं जवान औलाद की इज्जत क्या होती है ये देख बांग्लादेश की बेवा बन गई मैं कोई चाचा चूचा नहीं मैं सुसरे दी अम्मी पिंडों तनखा लैना जी और मैनू मार मार के दूरा ना कर रिश्ता नहीं होना क्यों नहीं होना तुसी मैनू कल्ले आना समझो शरीको हाँ। जे तुसी शरीक बाणी गए हो ना ते हुण इत्थे ही चक्की अग्गे से भतीजे को मार मार बुढ़ी मारे जब
ਓਏ ਮੇਰਾ ਦਾਦਾ ਮੇਰਾ ਦਾਦਾ
ਉੱਪਰ ਅਸੀਂ ਸਾਰੀ ਜ਼ਿੰਦਗੀ ਬੋਂਗ ਪਾਵੇ ਖਾਦੇ ਨਹੀਂ ਲਾਲ ਬੋਟੀ ਪਾ ਕੇ ਆਜੀ ਮੈਂ ਤਵੀਆ ਸੱਟ ਕਰ ਦਿਆਂਗਾ ਤੂੰ ਜਿਹੜਾ ਗਰਮਾ ਜਿਹਾ ਲਈ ਫਿਰਨੇ ਆ ਨਾ ਇੱਥੇ ਸਾਰੇ ਤੂੰ ਓਏ ਦਾਦਾ ਮੈਨੂੰ ਹੱਥ ਚੁੱਕਣ ਦਾ ਮਜਬੂਰ ਨਾ ਕਰੀ ਫੈਸਲਾ ਮੇਰੇ ਹੱਕ ਚ ਨਾ ਹੋਇਆ ਤੇ ਪੂਰਾ ਤਿਆਰ ਸਿਰਮ ਨਾਸਾ ਚ ਰੂੰ ਦੇਣਾ ਮੈਂ ਓ ਬੇਟਾ ਇੱਕ ਗਣੀ ਦੇ ਅਕਸ਼ੇ ਅਬਾਈ ਪੋਤਰੇ ਇੱਕ ਮਿੰਟ ਅੱਬਾ ਜੀ ਗੱਲ ਕਰਨੀ ਹੈ ਤੁਹਾਡੇ ਨਾਲ ਖੁੱਲੀ ਹੁਣ ਕਿਹੜਾ ਅੱਬਾ ਰਹਿ ਗਿਆ ਮੈਨੂੰ ਦੱਸ ਕੋਈ ਗੱਲ ਆ ਹਰਾਮ ਦੱਸ ਮੇਰੇ ਓਏ ਬੈਠ ਦਾਤਾ ਮੇਰੀ ਬਾਤ ਇਹਦੀਆਂ ਅੱਖਾਂ ਮੇਰੀ ਸੁਣ ਬਾਤ ਦਾਤਾ ਅੱਛਾ ਜੀ ਅੱਗੇ ਸੇ ਬੋਲਣਾ ਨਹੀਂ ਅੱਛਾ ਜੀ क्या करना फैसला अपनी पोती का शादी किसकी होनी चाहिए ये रफड़ पड़ा हुआ मैं कर लेना तो तू उधर चल दुनिया ते आया तेरी यारी घोड़ी कच्ची पक्की चल रही थी तू अपने मुंडे नु क्यों नहीं फड़दा तेरा टुंडा है तू क्यों नहीं फड़दा मैं कितनी सारी जिंदगी खिदमत तू मैनू पता तू बदमाश नहीं आ जेड़ा अपने जवान पुत्र ना करा ये कहिंदा जी नहीं मेरे दा होएगा अच्छा हुण तुसी फैसला को करना अब्बा फैसला करन तो पहले सोच ली ना क्या कर तू मैनूं भा कह लिया कर ना फैसला मुंडे नूं डरा ना रस्सा पा के रख ओए मुड़ जा मेरा प्यो मुड़ जा प्यो का ताबेदार है तो दादे की बजरी ठोकन डे है अगे से बोले जा रहा है ए मुंडा तैनू नहीं पता ए ना बड़े ऑपरेशन ना होया ना छोटे ना हाँ जी ए फौजी ऑपरेशन ना होया हाँ मुंडा दे निशान बरादरी दे विच जिहड़ा ना इह लाशां दी तादाद वध जांदी है इस तरह तुसीं मेरे पोतरे हो तुसीं मेरे पुत्तर हो खैर होवे आपस दे विच लड़ो ना सही गल जिहड़ी कुड़ी दी खातर लड़दे हो हां ओनू असीं पुछ लैने वाह वाह इह हुंदा जे फैसला वड्डा जीओ इह हुंदा जे सियाणा बियाणा अज मर गया हुंदा ना ते जुमे रात होनी सी सियाणे नूं बचा के रखीदा ए तुसीं वीडियो गेमां लाउणियां तुसीं नहीं मरना पोतरी को बुला हां मैं बुला इत्थे फैसले होणे जे जब तक ये फैसला ना सांस को रोक के रखे हुए हैं ओ मेरा फैसला बुला की कुड़ी आप बुला लो थथे हो तुसी आप बुलाओ भी अब्बे नु कहन दे बुला लो आप बुलाओ बुला बुला कुड़ी मैं ही तुहाडी इज्जत करना तुसी मैनूं हां आप ठीक है छोटे चाचा जी ते उन्हां दा सोहना मुंडा वी असीं किसे काम लई इकट्ठे आए आ केड़े दादा जी दा फादिया बननी जो मर्जी क्या करो मेरे अब्बे ना बदतमीजी ना करया अब्बा जी बैठ के खा मैं करना गल एक मिनट काकी गल सुन तुझे सुन नहीं वो क्या कह रहा बैठ के गल कर नहीं मैं ओ
तेरा दादा के चोर फड़े आ जो करना है बेटा तेरी शादी पूरी ना हो जाए तेनू त्रास ते नहीं लगता मैनू दस दे गौर ना वेख के मेरा कहने के बोरी पिसा ताडी इधर आ कुड़िए वो मेरे भरा दियां निशान अच्छा चलो मुझे ते हाथ नहीं सी आना ओए रिश्ता मुंडे नहीं कर रहे ओदे लिए कर रहे हैं अंदर चल जा कंजरा जब भी तेरी जैद बिन सुल्तान अली बच्चे रिलैक्स सच्ची सच्ची दसना पूछो हां पूरे पिंड दा गबरू आ कब्बा बच्चा मेरा पुत्र अच्छा? पूरे पिंड लोकी बॉडी बिल्डर हूं मैं मेरा पुत्र बाती बिल्डर खैर जा ए बड़ा ठर मेरा पुत्र के हो गया होशी बब्बर से अबाई तुसी सही पर हैदा पूरा हरामदार इसमें मुझे गुस्सा करने वाली कौन सी बात है अम्मी डिफॉल्टर हुई अबाजी आप साला इंजन निकल जाना जी मैं मक्खन चुबा अबाजी तुसी भी कुछ बोल लो मैं इंजन करन नहीं दिया देखन नहीं दिया ओए वो फैसला कर ले अल्लाह खैर दादा तू पहले डर ला मैं उन्नी देर सब दा खाना खराब कर रहा खराब हो तो तेनू कैसा लगता ससुरा ताना मारा देख लो तोता नहीं है मक्खियां झाड़ता रहता है ਉਹਨੇ ਤੇਰਾ ਫੈਸਲਾ ਕਰਨਾ ਤੇ ਉਹਨੂੰ ਹੀ ਗੰਦਿਆਂ ਕਰੀ ਜਾ ਬਥੇਰਾ ਤੋਤਾ ਉਹਨੇ ਲੋਟੇ 'ਚ ਸ਼ਰਬਤ ਪਾ ਗਿਆ ਕੋਈ शादी तो पहले शादी होनी चाहिए जाने बहुत अच्छे ब्लैंड खेल के मैं मर जाऊं तू ए ब्याह करा के नहीं शादी से पहले पता तो लगे कैसे एक्सप्रेशन देती है चल इधर पता नहीं साला केड़े किले ठोकी जांदा फैसला हो गया ब्याह होगा मैं पहले बड़े पुत्र की औलाद व्यावांगा फिर छोटे
मेरे पोतरे का विआह मैं 4 लाख भी देने लई तैयार हां। खुशी का मेला, रोटी कटनी नहीं चाहिए क्योंकि पक्की ही नहीं समझे ना, छापरा च पा पा के नाल स्टीच दी बोतल समझे नी गल दादा जी ते तंबू हां बोतो है आ तुसी लस्सी पीली मुंह साफ नहीं कीता ओ झलीला मैं का वडियो सियाने नु ए तुहाडियां मुछां ने हां पुत ए मेनू ते दियो की करना मैं इना दा गन्ना ना छिलना इना ते जे मैं तन्नू छिलया छलाया दे देया झलीला बुजुर्गां नु नहीं ओए दादा जी हां जी शेखां दी गली दे विच तंबू नहीं लाउणे ओ क्यों पिछली वारी 3 कनाता उहनां ने गैप कर लईयां नहीं लगण गए नहीं लगण गए अज तक सारी ब्रांच तैयार है जड़ी ये सारे प्रोडे जड़ी ते वडियो तेनू की पता मैं बड़ी हम करतीयां कीतीयां मैं बस दे विच कब दादा जी थोड़ा देखा तो पहुंचो तो चुक चुक के ना ले जाए चीजां चुजां हां जी दौड़ जाओ अच्छा जी खाना खराब हो जाओ समझ नहीं लग रही दौड़ मैं इस गंदी औलाद दा की करा ਦਾਦੇ ਤੁਸੀਂ ਚੰਗਾ ਨਹੀਂ ਕੀਤਾ ਮੈਂ ਤੁਹਾਨੂੰ ਦੱਸਦੇ ਆ ਉਹ ਤਾਂ ਇੰਨੇ ਰਾਸਤੇ ਇਥੋਂ ਇਸ ਤੋਂ ਅੱਛਾ ਹੋ ਨਹੀਂ ਸਕਦਾ ਮੈਂ ਕਿਵੇਂ ਕਰਾਂ ਦੱਸ ਸਾਰੀ ਜ਼ਿੰਦਗੀ ਅਸੀਂ ਤੁਹਾਡੇ ਨਾਲ ਪਿਆਰ ਕੀਤਾ ਉਹਨੇ ਬਦਤਮੀਜ਼ ਕੀਤੀ ਤੁਸੀਂ ਉਹਦੇ ਹੱਕ 'ਚ ਫੈਸਲਾ ਦੇਤਾ ਓਏ ਪੁੱਤ ਜਿਹੜੀ ਵੱਡੀ ਔਲਾਦ ਹੁੰਦੀ ਨਾ ਉਹਦਾ ਫਾਈਟ ਨੰਬਰ ਹੁੰਦਾ ਤੇ ਮੈਨੂੰ ਪਹਿਲੇ ਜੰਮ ਲੈਂਦਾ ਨਾ ਸੀ ਜੰਮਣ ਦੇ ਵੀ ਉਹਨਾਂ ਨੂੰ ਕਾਲੀ ਸੀ ਤੇ ਉਹਦਾ ਵਿਆਹ ਪਹਿਲਾਂ ਹੋਇਆ ਤੂੰ ਵੱਖੀ ਪਾੜ ਕੇ ਆ ਜਾਣਾ ਸੀ ਜਦੋਂ ਹੋਣਾ ਉਦੋਂ ਹੀ ਆਉਣਾ ਜਲੀਲਾ ਅਸੀਂ ਫੇਰ ਵੀ ਤੁਹਾਡੀ ਇੱਜ਼ਤ ਕਰਦੇ ਰਹਿਣਾ ਓ ਤੂੰ ਜੰਤੀ ਪੁੱਤ ਹੈਗਾ ਮੈਨੂੰ ਪਤਾ ਤੈਨੂੰ ਪਤਾ ਇੰਨੇ ਕਵਾਲ ਕਿੱਥੇ ਹੁੰਦੇ ਨੇ छोटा ना कर तेनू मैं परी ले आके देनी है परी मैं फूकनी मुड़ के बैठा हुआ ते उड़ जे मैं मंजी दा बाबा फड़ के गई जावा हमारे दिल ਮੈਨੂੰ ਰਿਸ਼ਤਾ ਚਾਹੀਦਾ ਦਾਦਾ ਜੀ ਉਹ ਕੈਮ ਅਲੀ ਸ਼ਾਹ ਨਾ ਕਾਲਾ ਪੈ ਪੁੱਤ ਮੈਂ ਤੇਰਾ ਵਿਆਹ ਹੂਰ ਦੇ ਨਾਲ ਕਰਨਾ ਹੂਰ ਦੇ ਨਾਲ ਚੌਰੀ ਸਾਹਿਬ ਨੂੰ ਮੈਂ ਬੁਲਾਉਣਾ ਵਿਆਹ ਤੇ ਵੱਡੇ ਨੋਟ ਸੁੱਟਣ ਤੇਰੇ ਉੱਤੇ ਫਿਰ ਜਿਹਨੇ ਵੱਡੇ ਨੋਟ ਸੁੱਟਣੇ ਹੂਰ ਦੇ ਉਹਦੇ ਨਾਲ ਗਈ ਮੈਂ ਫੇਰ ਮਿੱਟੀ ਚੌਰ ਸਾਹਿਬ ਇੰਜ ਦੇ ਨਹੀਂ ਬੰਦੇ ਇਹੋ ਜਿਹਾ ਕੰਮ ਕਰੋ ਮੇਰੇ ਕੋਲ ਰਵੇ ਆ ਤੇਰੇ ਕੋਲ ਹੀ ਰਹੇਗੀ ਉਹ ਐ ਤਮਾ ਥੋੜਾ ਪੀੜੀ ਵੀ ਨਹੀਂ ਆ ਰਹੇ ਉਹ ਕਮੀਨੀਆਂ ਨਾ ਕਰ ਚੱਲ ਇੱਥੇ ਹੁਣ ਤੂੰ ਮੇਰਾ ਪੁੱਤ ਨਾ ਦਿਲ ਨਾ ਛੋਟਾ ਕਰ ਕੋਈ ਐਸੀ ਗੱਲ ਨਹੀਂ ਇਹੋ ਜਿਹੇ ਬਾਬੇ ਨੂੰ ਪੁੱਛੋ ਨਾ ਕਿੱਥੇ ਚੱਲਾਂ ਜਿੱਥੇ ਕਿਸਮਤ ਲਾਈਏ ਮੇਰੇ ਕੋ ਜ਼ੇਨ ਤੇ ਬਣਾ ਇੱਥੋਂ ਮੈਂ ਕੁੜੀ ਕੱਢ ਕੇ ਲੈ ਕੇ ਜਾਵਾਂਗਾ ਇਹਨਾਂ ਨੇ ਇੰਜ ਮੈਨੂੰ ਕੁੜੀ ਨਹੀਂ ਦੇਣੀ ਇਹਨਾਂ ਦਾ ਮੈਂ ਮੂੰਹ ਕਾਲਾ ਕਰਕੇ ਜਾਵਾਂਗਾ ਕੱਪੜੇ ਤੇ ਦਾਦੇ ਨੇ ਚਿੱਟਾ ਹੀ ਪਾਏ ਨੇ ਅਜ਼ਰਾ ਮਿਲ ਖਡੋਣਾ ਨਹੀਂ ਦਿਲ ਵੇ ਮਿਲਣ
ਕਿਤੇ ਦੌੜਨਾ ਹੋਵੇ ਨਾ ਤੇ ਐਡਾ ਲੰਬਾ ਗਾਣਾ ਨਹੀਂ ਫੜੀਦਾ। ਓਏ ਕਿੱਧਰ ਹਾਂਜੀ ਕਿੱਧਰ ਹੈ ਕਿੱਧਰ ਕਿੱਧਰ ਇੱਧਰ ਓਏ ਗੱਲ ਸੁਣ ਕਿੱਧਰ ਚਲਾ ਨੂੰ ਲਾ ਕੇ ਉੱਤਰ ਦਾਦੇ ਨੇ ਕੀਤਾ ਮੇਰੇ ਹੱਕ 'ਚ ਗਲਤ ਫੈਸਲਾ ਹਾਂ ਤੇ ਮੈਂ ਇਹਦੇ ਇੰਜੀ ਮੂੰਹ ਕਾਲਾ ਕਰਾਵਾਂਗਾ ਮੁੱਛਾਂ ਸਮੇਤ ਕੀ ਓ ਮਾਂ ਕੰਮ ਨਹੀਂ ਕਰੀ ਓ ਮਾਂ ਨਾ ਕੁੜੀ ਕੱਢ ਕੇ ਲੈ ਲੈ ਜਾ ਓਏ ਓ ਪੁੰਨੂ ਕੁੜੀ ਕੱਢ ਕੇ ਲੈ ਨੈਵਰ ਮਾਈਂਡ ਕਿਧਰ ਆ ਥੱਲੇ ਬੈਠ ਥੱਲੇ ਬੈਠ ਨੀਚੇ ਬੈਠ
छोकरी मुझे वापस चाहिए सालम। वापस ही है। हल्की सी भी चरीत आई हुई ना। मैं तो सालम ही मिलेगी नहीं सालम होएगी क्रीम वाले अंच पाली। और पोता कुर्सी मेनू दे और नू बे मैं बैठा रह बैठा रह। अब्बा जी नहीं बैठ बैठ। इधर आओ अब्बा जी। खाओ का मैं जेल लड़ाऊं दे और मेनू। अब्बा जी भी ये तो ऐसे गलता मोलू तुसी पाना जे हूँ। काका टका गोल नहीं ऐसे टाइम दिमाग ना खा। मेनू सोचन दे भी मैं हूँ यदा टक किवें लाउणा। ਉਹ ਮੈਂ ਕਹਾਂ ਉਹਦਾ ਪਿੱਛਾ ਕੀਤਾ ਹੈ ਤਾਂ ਇੱਥੇ ਹੀ ਹੁਣੇ ਬੜੀ ਟੁੱਟੀ ਸੜਕ ਆ। ਹਾਂ ਮੈਂ ਬਾਈ ਹੁਣੇ ਲੈ ਕੇ ਆਇਆ। ਤੂੰ ਨਹੀਂ ਜਾਣਾ। ਅੱਛਾ ਹੁਣੇ ਨਹੀਂ ਜਾਣਾ ਜਾਂ ਫੈਸਲਾ ਹੋ ਰਿਹਾ। ਓਕੇ ਹੁਣੇ ਨਹੀਂ ਬੈਠ ਨਾ ਬੈਠ। ਓਕੇ ਚੈਰੀ ਬਲੋਸਮ ਕੀ ਮਸ਼ਹੂਰੀ ਤੇ ਮੁੰਡਾ ਕੀ ਖਾ ਕੇ ਜੰਮਿਆ ਤੂੰ ਹੈ। ਓਏ ਮੈਂ ਆ ਜਾਵਾਂ ਮੈਨੂੰ ਗੁਜਰੀ ਬਣਾ ਲੈ ਗੁਜਰੋ ਵੇ ਤੇਰਾ ਕਿਹੜਾ करना सी कंजर ने इन्हें मशवरा दिता देख
किस चीज की कमी है मेरी पांची सत्ते ही खैरा ने बैकग्राउंड ही बड़ी स्ट्रांग है बगारत हो गया भाणजी ते वेदा ओ तो तू भी कपड़े को चज ते पाया कर हल्का ये आहो की सही गल की करिए फिर ओ इनू ते फड़ ला तू साले इनू इंजी मार देना ए तेरी वजह तो लेट होया फरिश्ता हाथ पाउण लगदा तू घूर ना उठ जांदा मैं हर दा मरब्बा भी तेरे नाल आ दूं गाजरां दा भी है मेरा पुत्त मामा जी मेरे च किस चीज दी कमी सी ने किसे होर नाल शादी किस तरह कर लई पुत्त बस मैं ते यही चांदा सी ओही ले गया फिर मैं ते यही चांदा सी कि तेरे नाल ही ब्याह होवे एदा कर लेंदा कंजरा हर नाल ब्याह वे ते सही इधर आओ जी इधर नेड़े आ नेड़े इधर आ नजदीक घूम नहीं अब्बा जी मेरा माइंड ही उस पे बना हुआ है वो बुलाई नहीं नहीं अब्बा जी नहीं सारे यार तू कोई ब्याह करना के मंजो तोड़ो दे पहाड़ पे खड़े अब्बा तुझे क्या पता तुझे स्टेज का क्या पता तूने तो फटी सी ब्याह नहीं क्या पता सारा स्ट्रक्चर ही मामी वाला है माइंड बढ़ाओ मेरा माइंड ओए वे मेरी मेरी पांजी किस चीज की कमी है बे आ बे कम के बहानो मामा जी मेरे को वारी वारी नहीं घूमया जांदा तुसी सीधी तरह गल मुकाओ घूमो जिस सीधी तरह क्या गल मुकाओ ओए कंजरा ओ जलीला मेरा भी ध्यान पो आता ही हूं तेरे ਡਰਾਮਾ ਹੀ ਭੁੱਲ ਗਿਆ ਮੈਨੂੰ
दसती रह मेरी सुन बात बड़ी है। अच्छा तो मेरे दस तो मेरे प्यार दिखा।
मैं तेरे प्यार की खातर तेरी फैमिली मार सकता हूँ। अपनी मारना तू? सियाणी पैनी है, अपनी को मार सकता? हमेशा दूसरे की फैमिली मारनी होती है। नहीं नहीं, आप मुझे कबूल नहीं है, जो मेरी फैमिली मार सकते हैं वो मुझे भी कल को मार सकते हैं। और नहीं नहीं, ऐसी बात नहीं है, दिल छोटा नहीं करा करते। आप मारने मराने वाली बातें मत करें ना। तो शादी किस वास्ते कर रहे हैं? इधर बैठ, सुकून दे। नहीं मामा की तो की कर लेगा। और तेरी खातिर ही आए ससुरी, सुकून दे जरा। तुझे पता कितना सफर आते आते दाढ़ी निकल आती है। बोलो हुकम मेरे आका। मुंह दिखाई में क्या लोगी? दो करोड़। तू मुंह ना दिखाए। दो करोड़ में तो मैं 36 लाख मुंह देख लूंगा। लेकिन मेरे जैसा मुंह तो कोई नहीं होगा ना जाने मन। नहीं ये तो है वाकई। अपना बेटा अपनी जनानी अंदर भेज। वजह? मैं तेरी मां शिकायत करवानी है। किसी चीज का पता ही नहीं। तो तुझे किसने कहा था कीड़ी सी ब्याह लिया? शादी करनी चाहिए। उठो ना। अच्छा मेरी सुन बात, हल्का सा अंदर तो चल ले, यही काम कर। तेरी भैन की गई मार देगी। लो भाई ड्रामे तो अलावा अल्लाह पाक की कसम से सच्ची मुच्ची गर्म हो गए। एक अद्धा कूलर
ਕੰਟੇਨਰ ਹੀ ਲਈਆ ਕਿਤੇ ਭੋਜੋ ਕੰਟੇਨਰ ਅਹਿਮਦ ਪੁਰ ਸ਼ਰਕੀਆ ਉਲਟਿਆ ਤੇ ਚੱਲ ਜਾਣਾ ਸੀ ਜੀ ਅਚੇ ਰਹਿਣਾ ਮੈਂ ਉਹ ਕਿਹੜੀ ਜੀ ਅਚੇ ਐ ਵੇਖ ਬਿਲੀਅਰ ਦੀ ਵੱਖਰੀ ਬਿਲੂ ਬਣੀ ਹੈ ਪੱਠਾ ਚੋਂਗੀ ਕੋ ਤਵੀਨ ਪਾਈਏਗਾ ਜੀ ਅੱਬਾ ਜੀ ਨੌ ਦੀ ਨਜ਼ਰ ਨਾ ਦੇਖੋ ਅੱਬਾ ਜੀ ਮੇਰੀ ਬੀਵੀ ਹੈ ਮੇਰੇ ਨਿਕਾਹ ਚ ਹੁਣ ਮਜ਼ਾ ਆਏਗਾ ਉਹ ਤਾਂ ਆ ਤਪੇ ਹੋਣੇ ਫੁੱਲ ਓਏ ਦੁਸ਼ਮਣਾ ਮੈਂ ਕਿਹਾ ਸੀ ਨਾ मरबिया कर बैठा ਜਿਉਂਦੀ ਰਹੋ ਅੱਛਾ ਇਹ ਤਾਂ ਕੋਈ ਰਹਿ ਹੁਣ ਉਹ ਜਿੱਡਾ ਤੂੰ ਸੋਚਿਆ ਤੇਰੀਆਂ ਸਾਰੀਆਂ ਨਿਕਲਣ ਵੇ ਆ ਵੀ ਸਾਡੀ ਜਿਹੜੀ ਤੂੰ ਕੱਟੀ ਤੂੰ ਵੀ ਸਾਡਾ ਜਿੰਨੇ ਕੱਟੀ ਦੇਖ ਗੈਰਤ ਵੇ ਕੰਮ ਕੰਜਰਾਣਾ ਤੇ ਕਟਿੰਗ ਵਜ਼ੀਰ ਆਣ ਇਹ ਜਿਹੜੇ ਵਜ਼ੀਰ ਨੇ ਉਹਨਾਂ ਦੇ ਕੰਮ ਬੜੇ ਵਧੀਆ ਨੇ ਅਦਾਲਤਾਂ ਨੇ ਇਹਨੂੰ ਨਹੀਂ ਸੌਂ ਦੇਣ ਦੇ ਲੈ ਜਾ ਇਹਨੂੰ ਹੁਣ ਕਿਤੇ ਤੇ ਖੇਲ ਲਾਈਆਂ ਜੀਤੋ ਖੇਲੋ ਪਾਕਿਸਤਾਨ ਚ ਲੈ ਜਾ ਉੱਥੇ ਕਈ ਜਾਣ ਲੈ ਲੋ ਲੈ ਲੈ ਇਹ ਹੋ ਕੀ ਰਿਹਾ ਇਹ ਪਿੱਛੇ ਘਰ ਹੈ ਕਿ ਸਾਲੇ ਇਹ ਛਰੇ ਦੀ ਨਹਿਰ ਹੈ ਹੋਰ ਸੁਣਾ ਬਈ ਮੈਨੂੰ ਮਾਫ ਕਰ ਦੇ ਭਰਾਵਾ ਮੈਂ ਅਰੇ ਹਟ ਜਾ ਵੀ ਮੈਨੇ ਨਹਾਣਾ ਤੇ ਦੱਸ ਤੇ ਸਹੀ ਬਗੈਰਤਾ ਹੋਰ ਸੁਣਾ ਫਲੈਸ਼ਨੈਸ ਮਾਫ ਕਰ ਦੇ ਮੈਂ ਤੇਰੀ ਬੜੀ ਉਹ ਨਹੀਂ ਕੋਈ ਮਾਫੀ ਦੀ ਬਾਤ ਹੀ ਨਹੀਂ ਮੈਂ ਤਾਂ ਟੇਸਟੀ ਪਤਾ ਲਗਾ ਮੁੰਡੇ ਮੈਂ ਸਾਲਿਓ ਇਸ ਘਰ ਚੋਂ ਕਿਹੜੀ ਬਲਾ ਲੈ ਗਿਆ ਸਾਰੇ ਕੁਝ ਘਰ ਦੇ ਵਿੱਚ ਪੁੰਨੂ ਪੁੱਤ ਆ ਗਏ ਆ ਮੈਨੂੰ ਮਾਫ ਕਰ ਦੇਣਾ ਦਾਦਾ ਜੀ ਚੰਗਾ ਕੀਤਾ ਤੂੰ ਕੱਢ ਕੇ ਲੈ ਗਿਆ ਨੇ ਉੰਜ ਵੀ ਚਲੇ ਜਾਣਾ ਸੀ ਦਾਦਾ ਜੀ ਤੁਸੀਂ ਕੀ ਕਹਿ ਰਹੇ ਹੋ ਉਹ ਮੈਂ ਛੱਡ ਦੇ ਪੁੱਤ ਓਏ ਉਹ ਬਹੁਤ ਚੰਗਾ ਕੀਤਾ ਆਪਣੀ ਜ਼ਿੰਦਗੀ ਗੁਜ਼ਾਰੋ ਦੋਵੇਂ ਜਣੇ ਠੀਕ ਹੈ ਤੇ ਆਪਣਾ ਇਹਦਾ ਮੋਬਾਈਲ ਚੈੱਕ ਕਰ ਉਹ ਸਾਲਿਓ ਮੈਨੂੰ ਕਿਤੇ ਥਾਂ ਵੀ ਮਿਲੇਗੀ ਕਿ ਉਹ ਵੀ ਲੈ ਲੈ ਜੇ ਨਾ ਨਾ ਮਰੱਬਾ ਨਹੀਂ ਹੁਣ ਤਾਂ ਤੂੰ ਕੁੱਤਿਆਂ ਦੇ ਨਾਲ ਹੀ ਸੌਂਏਗਾ ਦਾਦਾ ਜੀ ਸਹੀ ਕਹਿ ਰਹੇ ਆ ਮਰੱਬਾ ਸ਼ੀਸ਼ਾ ਹੋ ਗਿਆ ਇਹ ਕੀ ਹੋ ਗਿਆ ਅੱਬਾ ਜੀ ਬਸ ਪੁੱਤਰ ਹੁਣ ਕਿਰਾਏ ਦੇ ਮਕਾਨ ਚ ਨੂੰ ਲੈ ਕੇ ਰੱਖ ਕਿਤੇ ਇਹ ਝੂਠ ਮਨੂਸਾ ਨਹੀਂ ਹੈ ਮੇਰੀ ਜ਼ਿੰਦਗੀ ਚ ਝੂਠ ਬੋਲਦੇ ਨੇ ਮਨੂਸੇ ਬਕਵਾਸ ਕਰ ਮੇਰਾ ਘਰ-ਬਾਰ ਖਾ ਗਈ ਹੈ ਮੇਰੀ ਆਪਣੀ ਪ੍ਰਾਪਰਟੀ ਹੈ ਝੂਠ ਕਿਹੜੀ ਪ੍ਰਾਪਰਟੀ ਸਾਲੀਆ ਪ੍ਰਾਪਰਟੀ ਤਾਂ ਤੁਹਾਡੀਆਂ ਪ੍ਰਾਪਰਟੀਆਂ ਨੇ ਮਾੜੀ ਨਹੀਂ ਨਹੀਂ ਚੱਲਦੀ ਤੁਹਾਡੀ ਪ੍ਰਾਪਰਟੀ ਸ਼ੇਖੂਪੁਰੋਂ ਲੱਭਦੀ ਬਸ ਤੁਸੀਂ ਕੀ ਕਹਿ ਰਹੇ ਹੋ ਮੇਰੀ ਗੱਲ ਸੁਣੋ ਇੱਕ ਜੋ ਲਿਖਿਆ ਹੋ ਕਹਿ ਰਹੇ ਮੈਂ ਕੋਲੋਂ ਕਹਿ ਰਹੇ अम्मी के कमरे में ओए किथे से तू अम्मी के कमरे में मैं तुझे माफ कर दे मेरा घर मैं नो दे कमरे च बने है ओ तुसी केड़ी साशा जी इथे गंदी फिल्म शुरू कर ली हो ये कौन है छोकरी ਤੇ ਕੌਣ ਹੈ ਬਸ ਇਹ ਕੌਣ ਆ ਚਾਚਾ ਜੀ ਮੈਨੂੰ ਪਹਿਚਾਨ ਵੀ ਨਹੀਂ ਆਈ ਇਹੀ ਨੋ ਰਾਣੀ ਹੈ ਸਾਇਰਾ ਲਤੀਫ ਦੀ ਕੁੜੀ ਮੈਂ ਤੇ ਕਹਿੰਦਾ ਹੱਥ ਲਗਾਓ ਜਰਾ ਆਫਰੀ ਹੱਥ ਲਗਾਣਾ ਸਹੀ ਤਰ੍ਹਾਂ ਨਹੀਂ ਬੱਟੇ ਦੀਪਾ ਤੁਸੀਂ ਨਸਲ ਦੇ ਹੋ ਮੈਨੂੰ ਚੱਲੇ ਹੋਇਆ ਬੰਬ ਦੇ ਦਿੱਤਾ ਜੇ ਮਰਬਾ ਦੇ ਲੈ ਤੇ ਭਾਬੀ ਦੇ ਮੇਦੇ ਚ ਖੁਸ਼ਕੀ ਹੈ ਚਲੋ ਚਲੋ ਅੰਦਰ ਚੱਲ ਨਾ ਚੱਲ ਮੈਂ ਨਹੀਂ ਜਾਣਾ ਥੱਲੇ ਭੁੱਖੀਏ ਨੰਗੀ ਹੈ ਮੈਨੂੰ ਵੀ ਕਿਰਾਏ ਤੇ ਲੈ ਬਸ ਕਰ ਦਿਓ ਮੇਰੇ ਨਾਲ ਆ ਇੱਧਰ ਆ ਮੈਂ ਹੁਣ ਉਲਜੇ ਨਹੀਂ ਬੰਨਾ ਉਹ ਗਰੀਬ ਹੋ ਗਏ ਆਓ ਨਾ ਉਹ ਵੱਧ ਉਹਨਾਂ ਨੇ ਦੇਸੀ ਪੀ ਕੇ ਸਾਰੇ ਉਹ ਕਰਨੇ ਸਿਰ ਵੀ ਤੋਂ ਪਾਰਟੀ ਸ਼ੁਰੂ ਹੋਈ ਹੈ ਸ਼ਾਦੀ ਤੇ ਆਈਆਂ ਇੱਥੇ ਦੇਉ ਚੜ ਵੀ ਗਈਆਂ
ਕੀ ਮਤਲਬ ਇਹ ਕਿਹੜਾ ਟਾਈਮ ਹੈ ਤੁਹਾਨੂੰ 3 ਦਿਨ ਬਾਅਦ ਦਾ ਕਾਰਡ ਦਿੱਤਾ ਸੀ ਵੀ ਕੀ ਹੋ ਗਿਆ ਫਲਾਈਟ ਲੇਟ ਸੀ ਮੇਰੀ ਤੁਹਾਡੀ ਫਲਾਈਟ ਲੇਟ ਸੀ ਨਾ ਮੈਂ ਆਪਣੇ ਵੱਲੋਂ ਦਸਤੀ ਬੰਬ ਦੇ ਜਗਰਾ ਚ ਸੀ ਕੀ ਮਤਲਬ ਸ਼ਾਦੀ ਹੋ ਗਈ ਸ਼ਾਦੀਆਂ ਮੇਰੀਆਂ ਵੀ ਹੋ ਗਈਆਂ ਜੀਲੇ ਦੀਆਂ ਵੀ ਹੋ ਗਈਆਂ ਨਹੀਂ ਸੁਤੀ ਹੈ ਮੈਂ ਹੁਣੀ ਤਾਂ ਕਹਿ ਕੇ ਡਿਆ ਮੈਂ ਨਾ ਕਿ ਮੈਂ ਨਹੀਂ ਪਤਾ ਮੈਂ ਸ਼ਾਦੀ ਵੇਖਣੀ ਸੀ ਚਲੋ ਸ਼ਾਦੀ ਨਹੀਂ ਵੇਖ ਸਕੀ ਇਹਦੇ ਬਾਅਦ ਤਾਂ ਪ੍ਰੋਸੀਜਰ ਵਿਖਾ ਦਿਓ ਉਹ ਅਗਲੇ ਮਸ਼ੀਨ ਚ ਗੱਲ ਪਤਾ ਕੀ ਆ ਤੇਰਾ ਅਮਾਉਂਟ ਪਾ ਲੈਣ ਇੱਥੇ ਤੁਸੀਂ ਕੀ ਤੁਹਾਡਾ ਹੋਇਆ ਪਿਆ ਵੇ ਕਿੱਡਾ ਠੰਡਾ ਹੈ ਤੂੰ ਮਰੇ ਜੋ ਜਦੋਂ ਮੈਨੂੰ ਜੋ ਮੇਰੇ ਨਾਲ ਹੋਇਆ ਚੰਗੀ ਭਲੀ ਸੀ ਠੰਡੀ ਹੋਈ ਹੈ ਕੀ ਹੋਇਆ ਕਰੋੜਾਪਤੀ ਕੁੜੀ ਨਾਲ ਵਿਆਹ ਕੀਤਾ ਸੀ ਉਹ ਸਾਰੀ ਵਾਪਸੀ ਝੁਗੀਆਂ ਲਈ ਨਿਕਲ ਆਈ ਕੀ ਸਮਾਨ ਧੋਖਾ ਹੋ ਗਿਆ ਤੇਰੇ ਨਾਲ ਸਮਾਨ ਤੇ ਉਹਦਾ ਬਿਹਤਰੀਨ ਸੀ ਅੱਛਾ ਮਗਰ ਰੱਖਣ ਵਾਲੀ ਜਗ੍ਹਾ ਨਹੀਂ ਹੈਗੀ ਵੇ ਕਿਹੋ ਜੀਆਂ ਗੱਲਾਂ ਕਰ ਰਹੇ ਕਿੱਧਰ ਸੇ ਆਏ ਹੋ ਆਪ ਜੀ ਮੈਂ ਲੰਡਨ ਸੇ ਆਈ ਹੂੰ ਕੌਨ ਸੇ ਲੰਡਨ ਸੇ ਸਾਡੇ ਲੰਡਨ ਨੂੰ ਠੰਡੀ ਸਾਡਾ ਆਪਣਾ ਸੋਹਣਾ ਪਾਕਿਸਤਾਨ ਮਾਲਕਾਂ ਨੂੰ ਸਦਾ ਸਲਾਮਤ ਰੱਖਣ ਆਬਾਦ ਰਹੇ ਦੇਖਿਆ ਨਾ ਆਪਣੇ ਪੂਰਾ ਪਾਕਿਸਤਾਨ ਕਿਤਨਾ ਖੂਬਸੂਰਤ ਹੈ ਅਬ ਤੋ ਪੁਲ ਹੀ ਨਹੀਂ ਮਾਨ ਕਿਆ ਨਹੀਂ ਮਾਨ ਇਹ ਜੋ ਪੁਲ ਬਣਾਏ ਹੈ ਇਹ ਸਿਰ ਵਾਲੋਂ ਨੇ ਬੇਟਾ अभी तो इतना इतना बड़ा टावर लग गया लाहौर में अल्लाह कसम जान निकल जाए लोरी बोली से गल कर मैं ना एटा ना आई ओए असि आप लोरी है गए अंदर उंदे है गए जे आप सारी जिंदगी अल्लाह दे घूमना तो छितर खा देना ਕਿਹੜਾ ਵੀ ਕਰਦੇ ਸ਼ਕਲ ਹੀ ਚਿੱਤਰ ਖਾਣ ਵਾਲੀ ਹੈ ਕਿਹੜੀ ਕੁਆਲਿਟੀ ਹੈ ਉਹ ਕੁੜੀਓ ਤੁਸੀਂ ਇਹਦਾ ਡੀਐਚ ਵਗਾ ਰਹੇ ਤੇ ਉਧਰ ਫੇਰਦੀਆਂ ਉਹ ਸਕਰੀਨ 9 10 11 ਇਹ ਅੰਦਰੂਨ ਹੈਗਾ ਉੱਥੇ ਦੀ ਤਾਂ ਲੱਸੀ ਨਹੀਂ ਮਾਨ ਅੱਛਾ ਹਾਂਜੀ ਇਹ ਬਾਹਰ ਨੇ ਮੁੰਡੇ ਤਰਲੇ ਕਰਦੇ ਸ਼ਵਾਰਮਾ ਖਾਓਗੀ ਆਈਸਕ੍ਰੀਮ ਖਾਓਗੀ ਇੰਨਾ ਵੱਡਾ ਤੇ ਗਲਾਸ ਹੀ ਹੁੰਦਾ ਹੈ ਹਾਂ ਹਲੇ ਤੁਹਾਨੂੰ ਦੂਰ ਦੂਰ ਪੇ ਦਿਖਾਇਆ ਉਹਨੇ ਕੀ ਗਲਾਸ ਮੇਰਾ ਮੋਦੀ ਗੱਲਾਂ ਨਾ ਫਿਰ ਬੁਲਾ ਘਰ ਦੇ ਉਹਨੂੰ ਕਿੱਥੇ ਨੇ ਸਾਰੇ ਬੁਲਾ ਲੈਣੇ ਘਰ ਦੇ ਉਹਨੂੰ ਕੁਆਰੇ ਬੰਦੇ ਦੀ ਜ਼ਿੰਦਗੀ ਕੀ ਮਤਲਬ ਤੈਨੂੰ ਕੈਸਾ ਲੱਗਿਆ ਵੈਸੇ ਇੱਕ ਗੱਲ ਦੱਸ ਜੀ ਵਿਆਹ ਤੋਂ ਪਹਿਲੇ ਠੀਕ ਸੀ ਜਾਂ ਜਦੋਂ ਤੂੰ ਮਤਲਬ ਹੁਣ ਸ਼ਾਦੀ ਕਰਾ ਲਈ ਹੁਣ ਠੀਕ ਹੈ ਕੁਆਰਾ ਸੀ ਕੁਆਰਾ ਬਿਹਤਰੀ ਅੱਛਾ ਨਹੀਂ ਯਕੀਨ ਤਾਂ ਕਸਮ ਚੁਕਾ ਕੇ ਪੁੱਛ ਲੈ ਜਿੰਨੇ ਕੁਆਰੇ ਨੇ ਸਾਰੇ ਹੈਪੀ ਬੈਠੇ ਨਹੀਂ ਮੈਂ ਉਹ ਵੇਲਾ ਹੈਪੀ ਨਹੀਂ ਸੋ ਵਿਆਹ ਕਰ ਲੈਂਦਾ ਪਹਿਲੀ ਭੈਣ ਤੇ ਅਹੀ ਨਿਕਲਦੀ 23 ਰੁਪਏ ਦਾ ਪੈਂਪਰ ਹੀ ਬਸ ਸਾਲਿਓ 23 ਰੁਪਏ ਦਾ ਉਹਦੇ ਚ ਮਟਨ ਪਾ ਕੇ ਸੁੱਟਣਾ ਵਿਆਹ ਤੋਂ ਪਹਿਲੇ ਉਹ ਬੰਦਾ ਹੈਪੀ ਹੁੰਦਾ ਬਸ ਜਦੋਂ ਆਇਆ ਭਰਾਵਾ ਬੰਦਾ ਕੁਆਰਾ ਹੋਵੇ ਨਾ ਰਾਤ ਦੇ 3 ਵਜੇ ਵੀ ਘਰ ਜਾਵੇ ਕੋਈ ਪੁੱਛਣ ਵਾਲਾ ਨਹੀਂ ਕਿੱਥੋਂ ਆਇਆ ਜਿਹੜਾ ਬੰਦਾ ਵਿਆਹ ਕਰ ਲੈਂਦਾ 2:30 ਵਜੇ ਘਬਰਾਇਆ ਹੁੰਦਾ ਬੁੱਢੀ ਜੁੱਤੀ ਲਾ ਕੇ ਬੂਹੇ 'ਚ ਖਲੋਤੀ ਹੋਣੀ ਐਡਾ ਵੀ ਬੁੱਢੀਆਂ ਨੂੰ ਕੋਈ ਨਹੀਂ ਡਰਦੇ ਉਹ ਬੜੇ ਬੜੇ ਡਰਦੇ ਨਹੀਂ ਤੈਨੂੰ ਮੈਂ ਇੱਥੇ ਦੱਸ ਨਹੀਂ ਸਕਦਾ ਲੋਕਾਂ ਨੇ ਚਾਰਜਰ ਰੱਖੀਆਂ ਤੂੰ ਡਰਦਾ ਹੋਏਗਾ ਇਹ ਬੜਾ ਖੌਫੀ ਬੰਦਾ ਜਿਹੜਾ ਲੋਰੀਆ ਨਹੀਂ ਹੈ ਜੀ ਪਲੀਜ਼ ਜੋ ਘਰ ਦੇ ਮਸਲੇ ਸਟਾਰਟ ਹੋ ਗਏ ਨੇ ਘਰ ਦੇ ਮਸਲੇ ਯੂਥ ਨੂੰ ਇਹ ਵੀ ਪਤਾ ਚੱਲਣਾ ਚਾਹੀਦਾ ਸਾਡੇ ਵੱਡਿਆਂ ਨੇ ਕੀ ਭੁਗਤੇ ਆ ਆ ਬੰਦਾ ਜਾ ਲੋਕਾਂ ਨਾਲ ਜਦੋਂ ਵਿਆਹ ਕਰ ਲੈਂਦਾ 2 ਕਿਲੋ ਸੇਬ ਲੈ ਜਾਂਦਾ ਬੁੱਢੀ ਨੂੰ ਦੇਵਾਂਗਾ ਕੁਛ ਨਹੀਂ ਕਹੇਗੀ ਬੁੱਢੀ ਅੱਗੋਂ ਪਾਕਿਸਤਾਨੀ ਉਹਨੇ ਤਬੀਅਤ ਸੈੱਟ ਕਰਨੀ ਹੁੰਦੀ ਉਹ ਜਾ ਕੇ ਕਹਿੰਦਾ ਲੋ ਬੇਗਮ ਤੁਹਾਡੇ ਲਈ ਸੇਬ ਲੈ ਕੇ ਆਇਆ ਉਹ ਕੋ ਕਹੇਗੀ ਮਾਂ ਨੂੰ ਦੇ ਜਦੇ ਹਲੇ ਤੱਕ ਫੈਸ਼ਨ ਨਹੀਂ ਮੁੱਕਣ ਦੇ ਉਹਨੂੰ ਦੇ ਜਾ ਸੁਰਖੀਆਂ ਲਾਂਦੀ ਉਹ ਕਹਿੰਦਾ ਖਸਮਾਂ ਨੂੰ ਖਾ ਤੂੰ ਉਹ ਮਾਂ ਕੋ ਜਾਂਦਾ ਹੀ ਲੋ ਮਾਂ ਜੀ ਤੁਹਾਡੇ ਲਈ ਸੇਬ ਲੈ ਆਇਆ ਮਾਂ ਨੇ ਤੇਰੀ ਵੀ ਗੱਲ ਸੁਣਾਣੀ ਉਹਨੂੰ ਦੇ ਝੁੱਟੂਆ ਜਿਹਦੇ ਥੱਲੇ ਲੱਗਾ ਉਹਨੂੰ ਦੇ 6-6 ਦਿਨ ਕਮਰੇ ਤੋਂ ਨਿਕਲਦਾ ਉਹ ਕਹਿੰਦਾ ਤੁਸੀਂ ਆਈ ਨਾ ਇਸ਼ੋ ਖਸਮਾਂ ਨੂੰ ਖਾਓ ਦੋਵੇਂ ਉਹ ਤੀਸਰੀ ਮੰਜ਼ਲ ਤੇ ਆਪਾਂ ਇੱਕੋ ਜਾਂਦਾ ਕਿ ਪਿਓ ਨੂੰ ਦੇਵਾਂਗੇ ਜਾ ਕੇ ਉਹ ਕਹਿੰਦਾ ਲੋ ਭਾਈ ਤੁਹਾਡੇ ਲਈ ਸੇਬ ਲੈ ਆਇਆ ਪਿਓ ਨੇ ਕੋਈ ਵਾਰੀ ਗੱਲ ਸੁਣਾਣੀ ਆ ਪੁੱਤਰ ਉਹਨਾਂ ਨੂੰ ਦੇ ਜਣਾ ਦਾ ਘਰ ਆ ਮੇਰੇ ਕੋ ਘਰ ਆ ਮੈਂ ਤੇ ਜ਼ਿੰਦਗੀ ਦੇ ਅੰਗਰੇਜ਼ ਲੋਕ ਕਿਉਂ ਹੈਪੀ ਨੇ ਨਾ ਧੀ ਵਿਆਹਣੀ ਨਾ ਭੈਣ ਵਿਆਹਣੀ ਨਾ ਪੁੱਤਰ ਵਿਆਹਣਾ ਸਾਨੂੰ ਪਾਕਿਸਤਾਨੀਆਂ ਨੂੰ ਟੈਨਸ਼ਨ ਨਹੀਂ ਸਕੀ ਭੈਣ ਦਾ ਵਿਆਹ ਕਰੋ ਚੌਥੇ ਦਿਨ ਉਹਦਾ ਸਹੁਰਾ ਮਰ ਗਿਆ ਘਰ ਬੈਠੇ ਭਰਾਵਾਂ ਨੂੰ 6 ਦੇਗਾ ਪੈ ਗਈ ਉਧਰੋਂ ਵੱਡਾ ਛੋਟਾ ਦਾ ਭਰਾ ਜਿੱਥੇ ਭੈਣ ਨਹੀਂ ਸਵਿਆਈ ਉਹਦਾ ਸਹੁਰਾ ਮਰ ਗਿਆ ਪੁੱਤਰ ਉਹ ਨਹੀਂ ਮਰੇ ਅਸੀਂ ਮਰ ਗਏ ਅੰਗਰੇਜ਼ ਦਾ ਹਰ ਕੰਮ ਸ਼ੋਰਟ ਹੈ ਕਿੰਨੀ ਡਿਵੈਲਪ ਹੋ ਗਈ ਦੁਨੀਆ ਕਿੱਥੇ ਕਿੱਥੇ ਪਹੁੰਚ ਗਏ ਮਗਰ ਸਾਡਾ ਜਿਹੜਾ ਹੱਲੇ ਭਟਕਾ ਹੈ ਨਾ ਉੱਥੇ ਦਾ ਉੱਥੇ ਹੀ ਹੈ ਸਹੀ ਕਹਿ ਰਹੇ ਇੱਥੇ ਦੇ ਤਾਏ ਚਾਚੀਆਂ ਨੇ ਵਿਆਹ ਵਾਲੇ ਦਿਨ ਸਿਆਪਾ ਪਾਇਆ ਹੁੰਦਾ ਕਿਹੜੇ ਦੰਦ ਨਿਕਲੇ ਜਾਣਦੇ ਇੱਥੇ ਜਾਨ ਤੇ ਬਣੀ
ਸਾਡੇ ਸਿਆਣਿਆਂ ਨੇ ਸਿਆਪਾ ਭਾਇਆ ਹੁੰਦਾ ਹੈ ਇਸ ਗੱਲ ਦਾ ਆ ਰਿਹਾ ਕਿ ਆਪ ਬੀਤੀ ਸੁਣਾ ਰਿਹਾ ਕਿੱਡਾ ਭਰਿਆ ਮੈਂ ਕਸਮ ਚੁਕਾ ਲਾ ਕਹਿੰਦੇ ਕਹਿੰਦੇ ਨਾ ਨਹੀਂ ਬੀਤੀ ਆ ਸਾਰੇ ਨਾ ਬੀਤੀਆਂ ਇੱਥੇ ਇੱਕ ਸਾਡੇ ਤਾਏ ਚਾਚੇ ਜਿਹੜੇ ਸਾਡੇ ਨਾਨੇ ਤਾਏ ਚਾਚੇ ਇਹਨਾਂ ਨੇ ਵਿਆਹ ਤੇ ਸਿਆਪਾ ਪਾਇਆ ਹੁੰਦਾ ਐਵੇਂ ਤੁਸੀਂ ਕੁੜੀ ਮੁੰਡੇ ਦਾ ਵਿਆਹ ਰਹਾ ਲੈਣੇ ਦੇ ਵਿੱਚੋਂ ਤਾਏ ਨੇ ਉੱਠ ਪੈਣਾ ਬਈ ਜੇ ਤੇ ਬੁਲਾਓਗੇ ਰਫੀਕ ਨੂੰ ਤੇ ਮੇਰੀ ਆਂਦੀ ਜੇ ਚਿੱਟੀ जहाज पे तू बैठा होगा मैं
इस जहाज पे आई। और जी हाँ, लंदन से आई है। मेरा कजन भी जहाज बैठे लंदन मजे ले बैठे। तू ले रहे हैं ना अंदर साले तन में कश्ती देखे मैंने यूट्यूब पे क्या लंदन के वाकियात ए ओ नहीं कर दी ए उठे डिस्ट्रीब्यूटर ने डिस्ट्रीब्यूटर का दे ए ओ फिल्म वाला मान दे ना मतलब की हुंदा है डिस्ट्रीब्यूटर का दे ਉਥੇ ਜਿਹੜਾ ਮਾਲ ਨਹੀਂ ਫਿਲਮਾਂ ਚ ਹੁੰਦਾ ਤੁਸੀਂ ਕੋ ਸਪਲਾਈ ਕਰਦੇ ਯਾਰ ਬਾਕੀ ਬਹੁਤ ਸੋਹਣੀ ਲੱਗ ਰਹੀ ਹੈ ਯਾਰ ਆਇਆ ਆਪ ਕੋ ਖੁਸ਼ਕਿਸਮਤੀ ਕੇ ਲਈ ਕਲੈਪ ਕਰੀ ਮੈਨੇ ਕਹਾ ਮੈਂ ਵੀ ਥੋੜਾ ਸੋਧਰ ਵੀ ਆ ਜਾਓ ਉਹਨਾਂ ਨੇ ਬਖਸ਼ਿਸ਼ ਕਰਾਣੀ ਹੈ ਤਾਂ ਵੈਸੇ ਇਹ ਬਖਸ਼ਿਸ਼ ਕਰਵਾਏਗੇ ਹਾਂ ਜੀ ਜੀ ਇਹਨਾਂ ਦੀ ਆਪਣੀ ਹੋ ਗਈ ਤੇ ਅਸੀਂ ਤੇ ਫਿਰ ਲੰਘ ਹੀ ਗਏ ਕੋਈ ਵਜ਼ੀਫਾ ਹੀ ਦੱਸ ਦਿਓ ਮੈਂ ਕਿਹਾ ਗਿਆ ਮਸਲਾ ਬਤਾ ਇਹਦੇ ਨਾਲ ਮੇਰਾ ਵਿਆਹ ਕਰਾ ਕੋਈ ਸ਼ਡਿਊਲ ਬਣਾ ਕੋਈ ਸਾਡੇ 'ਚ ਵੀ ਗੈਰਤ ਆਵੇ ਤੇਰੀ ਸਾਦੀ ਹਾਂ ਸਾਦੀ ਤੇ ਗੈਰਤਮੰਦ ਆਦਮੀ ਕਿ ਹੁੰਦੀ ਤੂੰ ਤਾਂ ਬਗਾਰਤ ਗੱਲ ਤੇ ਤੇਰੀ ਵੈਸੇ ਦੋ ਸੁੱਟਣ ਵਾਲੀ ਮੇਰੇ 'ਚ ਗੈਰਤ ਕਿਵੇਂ ਆਏਗੀ ਨਾ ਤੇਰੇ ਚੈੱਕ ਕਰ ਲੂੰ ਤੇਰੇ ਅੰਦਰ ਗੈਰਤ ਹੈ ਕਿ ਨਹੀਂ ਹੈ ਹਾਂ ਕਰ ਲੈ ਆਹ ਚੈੱਕ ਕਰ ਲੈ ਅਭੀ ਬੈਠੇ ਚੈੱਕ ਕਰ ਲੈਂਦੇ ਬੈਠੋ ਜੀ ਆ ਇਹ ਕੀ ਤਰੀਕਾ ਗੱਲ ਬੈਠ ਤਾਂ ਸਹੀ ਉਸੇ ਨਾਲ ਕਿਚਲੀ ਗੱਲ ਵੀ ਤੋਈ ਕੀਤੀ ਸੀ ਲੋ ਜੀ ਗੈਰਤ ਤੇਰੀ ਚੈੱਕ ਕਰ ਲੈ ਇਧਰ ਆ ਜਾ ਸੱਜਿਆ फर्ज करके तेरी जनानी हाँ। तू दफ्तर गया मैं गैर बंदा हूँ तेरी जनानी के साथ यकी शुगर हो रहा है तू ऊपर से आया तेरी गैर जाके ए हो हट या मेरे सामने होएगा तूने आके देखा ऊपर से क्या बैठा बैठा ते कह रहा जा गया कि तेरी गैर जा गई ले इज आवर सीट हां तूने उठाना है वो बैठा है लो जी अभी चेक कर लेते हैं सदके जाऊं नजदीक तो हो जाओ ओए मैं सदके ओए भारी मार्केट में बची है मत जाई सब्र कर साथ साथ लग के रहना है आपका बंदा जब जाता है मुझे बुला लेते हैं कहीं ऊपर से आ गया तो क्या बनेगा कौन ऊपर से मैं नहीं घबराती अच्छा मैं ट्रेंड हूँ समीना मैं पे मेरा टूथपेस मैं पांच मिनट दफ्तरों लेट की हो गया तू है ठेक गया हम करने ना बैग है रंगी रंगियां मना रहे हैं बंदा अंदर ही हो गया अंदर ओए गैरत जगानी ओ कैमली शाह के साले गैरत ओदी मैं गैर बंदा तेरी जनानी ही मैं मासूम बैठ आराम से बोल आके इथे स्यापा पा देना कोई प्यार से बोलो ना मैं गया हां मैं ते जा लंदे आवांगा ते करी और जानू अल्लाह का शुक्र कितनी गाड़ी है आपके पास ये अपना घर की बड़ी थी ना जी अल्लाह का शुक्र ये किसकी आवाज पता नहीं आई डोंट नो काहे की पढ़ी लिखी इसकी है अच्छा चल बता नीचे कुछ ना क्या मंडियों खीरे की लाइन चला गए हैं तू थे गैर बंदे ना बैठ कर रंगरलियां बना रही है बच्चे सो गए खोती के बच्चे लोर का शोर बनना साईवाल का नहीं क्या रख जगाओ क्या रख बॉस पकड़ कुछ कर भी ना केड़ी गल तो लड़ा अच्छा बहुत ही पै मेरे आंदे हैं सुर्खी ला अच्छा कोई कम से कम कुछ तो कर अच्छा फिर रवि कर हां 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 अच्छा वैसे ये दसो ਸਾਈਵਾਲ ਦੇ ਬੰਦੇ ਜਿਹਨਾਂ ਨੇ ਤੇ ਵਿਆਹ ਉੱਥੇ ਕਰਾ ਲਾ ਫਿਰ ਹੈ ਬਿਲਕੁਲ ਥੱਲੇ ਲੱਗੀ ਹੋਈ ਸਮੀਨਾ ਮੈਂ ਕੁਝ ਮਿੰਟ ਬਾਹਰ ਲੈਣ ਕੀ ਹੋ ਗਿਆ ਓਏ ਹੌਲੀ ਬੋਲੋ ਤੇ ਚਾਰ ਬੰਦੇ ਨਾ ਬੈਠ ਕੇ ਇੱਥੇ ਰੰਗ ਰਲੀਆਂ ਮਨਾ ਰਹੇ ਨੇ ਉਹ ਪੈਸੇ ਵੀ ਮੁੱਕੇ ਨਹੀਂ ਜਾ ਬੈਠ ਜਾ ਬੈਠ ਓ ਜਾ ਬੈਠ ਸਾਦੋ ਸਾਦੋ ਮੈਂ ਤੁਝੇ ਪਿੰਚ ਬੈਠ ਆਰਾਮ ਸੇ ਬੋਲ ਸਸਰੇ ਮੈਂ ਤੁਝੇ ਬਤਾਤਾ ਹੂੰ ਗੈਰਤ ਕਿਸ ਤਰ੍ਹਾਂ ਜਾਗਦੀ ਹੈ फर्ज करिए मेरी जनानी है अच्छा तू एक गैर मर्द है मैं दफ्तर गया हूं मैं तुझे बता दूं गैर जा आ जा खैर ये आ जा कौन सा पहली दफा पढ़ने उधर इतने बंदे सामने बैठा ले जा खैर इधर तो आप मरे दिन में बड़ा तो आनी है जा वे इधर तो बैठ गल पता की है मेरे नेड़े बहना बात पता क्या है समीना मैं छड़ा रहे हैं माफी
ਸਾਰਾ ਮੇਰਾ ਟੁੱਚੀ ਕੇਸ। ਮੈਂ ਦਫ਼ਤਰ 2 ਘੰਟੇ ਲੇਟ ਕਿਆ ਹੁਆ, ਤੂਨੇ ਮੇਰੇ ਬਾਅਦ ਗੈਰ ਬੰਦਾ ਵਾੜ ਲਿਆ। ਕਿਆ ਕੁਛ ਨਹੀਂ ਕਰਾ ਤੇਰੀ ਖਾਤਰ, ਆਪਣੇ ਮਾਂ ਬਾਪ ਛੋਟੇ, ਭੈਣ ਭਾਈ ਛੋਟੇ, ਜਿੱਦਾਂ ਤੇ ਛੋਟੀ ਤੇਰੀ ਖਾਤਰ, ਔਰ ਤੂਨੇ ਮੇਰੇ ਸਾਥ ਬੇਵਫਾਈ ਕਰੀ ਹੈ। ਲੇਕਿਨ ਤੂੰ ਤਾਂ ਇੱਕ ਮਾਸੂਮ ਔਰਤ ਹੈ, ਤੁਝੇ ਮੈਂ ਕਿਆ ਕਹੂੰ, ਔਰ ਤੂੰ ਬਤਾ, ਤੂੰ ਤਾਂ ਮੇਰਾ ਯਾਰ। ਇਸ ਤਰ੍ਹਾਂ ਜਾਗਦੀ ਗੈਰਤ। ਆਓ ਡਾਰਲਿੰਗ, ਗੱਲ ਸੁਣੋ। ਹਾਂ, ਉਹ ਗੈਰਤ ਤੇ ਜਗਾ ਦੋ ਤੇ ਚ ਸਾਰਿਆਂ, ਮੈਨੂੰ ਦੱਸ ਕੇ ਤੇ ਨਿਕਲ ਜਾਣਾ। ਬੈਠੋ, ਮੈਨੂੰ ਸਕੀ ਭੈਣ ਤੇ ਇੰਨੀ ਗੈਰਤ ਨਹੀਂ ਹੈ ਜਿੰਨੀ ਅੱਜ ਆਣੀ। ਤੋ ਕੁੱਤੀ ਨਸਲ ਦੇ ਖੁਸੇ ਦੀ ਨੁੱਕਰ ਮਾਰੀ। ਮੈਂ ਵਾਪਸ ਆਵਾਂ ਤੇ ਪਿਛੜੀ ਪਈ ਹੋਵੇ। ਮੇਰੇ ਆਖਰ ਹੈ, ਕਹਾਂ ਜਾ ਰਹਾ ਮੈਂ ਦਫ਼ਤਰ, ਮਾਰ ਤੇ ਛੁੱਟੀ ਹੈ। ਕਿਹੜੀ ਜੁੱਤੀ ਤੂੰ ਮਾਰੀ ਆ ਨਾ, ਮੈਂ ਜਬਰ ਟਾਈਮ ਲਾਵਾਂਗਾ ਭਾਈ। ਉਹ ਸਿੱਧਾ ਭਾਈ ਨਹੀਂ ਅੱਜ, ਉਹ ਛੱਡੇ ਆਪਾਂ ਜਾਨੂ। ਉਹ ਜਾ ਮੇਰੀ ਭੈਣ ਕੰਮ ਕਰ। ਬੇਟੀ ਬੇਟੀ ਕਿਉਂ ਨਜ਼ਰ ਆ ਰਹੀ? ਓਏ ਉਹੀ ਗੱਲਾਂ ਨਾ ਲਾ ਓਏ, ਸਾਰੇ ਡਰਾਮਾ ਇੱਕਦਮ ਪ੍ਰਾਈਵੇਟ ਲਾ ਗਏ। ਓਏ ਨੂੰ ਸੁੱਕੋ ਵਾਲੀ ਇਹਦਾ ਤਾਂ ਦੇਖ। ਆਪਣੇ ਪਿਓ ਨੂੰ ਤੁਹਾਡੇ ਹੱਥੀ ਨਹੀਂ ਮਰਨ ਦਿਆਂਗੇ। ਓਏ ਸਨਮਾਣੇ ਦਾ ਕਸੂਰ ਕੀ ਹੈ?
जिन्हें साडे लई मेहनत कीती, साडे लई तीन मुरब्बे इकट्ठे कीते ताकि साडी आखरी जिंदगी आसाइश ना गुजरे, और तुसीं हुण वी बाहर तुर पए हो। और तुहानूं मुरब्बे चाहीदे ने ना, आ मेरे इज्जत दा मुरब्बा भी ले लै, अपने चाचे दे इज्जत दा भी मुरब्बा ले लै, आ मेरी धी नवाणी दा भी मुरब्बा ले लै, लेकिन रब दा वास्ता जो है मेरे प्यो नू ना मारो यार। We'll be right back.